کافی مجمع سلوات پڑھنا عظیم عبادت ہے، بلند سلوات پڑھو۔ اتنے بندے ہوئے تو سا لین تو دی آواز ہوتی ہے، سلوات اچھی آواز نال پڑھو، اللہم اپنے اپنے جائز حاجات دی قبولیت واسطے بلند تر سلوات پڑھو۔ اللہ بانیان دے وسط رزق واسطے تکلیف نہ سمجھو، واجب سمجھ کے سلوات پڑھو۔ اللہم نعرہ تکبیر، نعرہ رسالت، نعرہ حیدری، عبادت ہے مل کے حیدری، کچھ بندے شامل نہیں ہوئے ملا کے حیدری، چوتھا نعرہ حیدری، دوویں ہاتھ بلند کر کے پوری جرات نال پنجواں نعرہ حیدری، یا علی علیہ الصلوۃ والسلام، صلوات بلند آواز نال پڑھ۔ اعوذ باللہ من الشیطان الرجیم، بسم اللہ الرحمن الرحیم۔ صلوات سیٹی نہ مارے و بہ نستعین و صلی اللہ محمد و آل محمد۔ سہنے صلوات، بسم اللہ۔ رب اشرح لی صدری و یسر لی امری وحلل عقدۃ من لسانی یفقہ قولی، بے حق لسان صدقن علی سونی صلوات۔ قال رسول اللہ صلی اللہ علیہ وآلہ وسلم، حب علی عبادہ صلوات۔ دعا ہے مالک اللہ تو رٹر آیا قبول فرماوے، بانی اندہ فرش ادا بچھایا، ذاکرین دا پڑیا میں حقیر دی حاضری، وقت دا بادشاہ عبادت شمار فرما، حسین بادشاہ دا کریم اللہ، جتنے سادات و مومنین جتنے قدم چل کے بادشاہ حسین دی اماں نوں پرسہ دیوانا ہے، مالک ہر قدم تے اجر عظیم عطا فرما، مالک جو بیمار ہن شفا عطا فرما، جو پریشان ہن پریشانیاں دور فرما، جو تنگ دست ہن تنگ دستی دور فرما، جو مقروض ہن رضا بادشاہ دے خزانے جو اتنا دے اپنے قرض ادا کر سکے، جو بے گھر ہن مالک گھر مہیا فرما۔ حسین بادشاہ دا کریم اللہ، بانی مجلس میرے بھائی اسد دی زندگی دراز فرما، مالک دے عزت رزق مال جان اچ اضافہ فرما۔ حسین بادشاہ دا کریم اللہ، چودہ دی عزت دے واسطے جتنے عزادار حاضر ہیں یا غیر حاضر ہیں، اس وقت تک کسے عزادار ماتمی موالی نوح خان نو مالک موت نہ آوے جب تک او چودہ دا زوار نہ بن جا، ضرور آمین رکھیا۔ حسین بادشاہ دا کریم اللہ ان عزاداراں نو اتنا رزق دے، ہر سال کلے نہیں دھیاں بہن نال لے کے او جا ونج ویکھن جتھے بھیرا مریندا رہی ہے تے بہن ڈے دی رہی۔ حسین بادشاہ دا کریم اللہ، چودہ عزت واسطے لکھاں دی حق دوائی، وارث دے ہوندیاں بے وارث ہو گئے، مالک اللہ ساڈے آخری بادشاہ دے ظہور وچ تاجیل فرما، سانوں اس قابل بنا کے اساں اپنے امام دی زیارت توں مشرف ہو سکے۔ ربنا تقبل دعائی نکن تو سمیع علیم۔ رب صلی علی محمد و آل محمد۔
وعجل فرج آل محمد دعاواں دی قبولیت واسطے ہدیہ صلوات. کوئی میں زیادہ لمبا چوڑا خطاب نہیں کرنا, میرے بات میرے بھائی ہیں مولا دے عزت دار ذاکر ہیں ممبر تے موجود ہیں. اساں تہاڈے وطن نیاز مند حکم بانی دا بھائی ایک جملہ فضیلت دا لازمی پڑھنا, نہیں تو میں تے تھائیں ایک وین چکراں تے ممبر بھائی دے حوالے. سات یا ساڑھے سات ارب دی آبادی ہے لگ بھگ اس وقت اللہ دی کائنات وچ. صبح دی مجلس شروع ہو سارا دن بولے ہو تھک گئے ہو, میرا کوئی تقاضا نہیں میں تسیں میرے نال بلیا ہے. ہر بندہ مجلس حسین بخاری صاحب آندا نہیں, ہر بندہ زیدی صاحب باندھا نہیں, جی ہر بندے نو پڑھن دا ڈر نہیں آندا, ہر بندے نو سنن دا والی نہیں آندا. زبان ذکر جی ہر نہیں بولیندی, زبان او بولیندی ہے جندا بولن پنج بارہ چودہ نو چنگا لگدا ہوئے مل کے. اے نئے بندے تھوڑے ہو گئے تے میں تھوڑی جی کو خشکی ہو ونجے نہیں, ڈیرا نال غرض نہیں نیت لے نال غرض, نیت ہوے بھاوے لکھ ہوویں تے بھاوے ایک ہوے. میں کہ سات یا ساڑھے سات ارب دی آبادی ڈیرا چ پڑھنا سوکھ ہوندا, تھوڑے چ پڑھنا اوکھ ہوندا. ڈیر ہوے ہزار تے دو سو بول پوے تے بندے آندے بڑی مجلس پڑھی صبح, تے ہوے نہیں چنے ہوئے سو تے بتو سارے بول پوے تے کمال تے نہ بھائی. سات یا ساڑھے سات ارب دی آبادی اللہ دی کائنات وچ کچھ بندیاں دے نزدیک مذہب دا ہونا ضروری نہیں. آپ جڑے باقی لوگ آباد نہ انہاں دے نزدیک 703 مذاہب ہیں استاد جی اس وقت اللہ دی کائنات وچ. میں کہ لوگ جڑے مذہب نو فالو کرن دین, جڑے مذہب نو منین دین, انہاں مذہباں دی تعداد 703 ہے. اللہ دے نزدیک جڑا پسندیدہ دین ہے او دین اسلام ہے. شیعہ نہ بولے تو کون حق تائید ادا کرے, مینو ممبر حسین دی قسم ہے. میں کہ 703 مذاہب وچوں جڑا مذہب اللہ نو پسند ہے اس مذہب دا نام اسلام ہے. اول امام دی جھولی ہے, دوسرے امام دا سارے پتر پیو دا چہرہ ڈٹھا ہے تے مسکرا کے فرمجنا ہے بابا دین اسلام شروع ہوئی آدم علیہ السلام تو, ختم ہویا نان مصطفیٰ تے. یہ اگے تو اللہ نہیں آگیا جو ساڈا پسندیدہ دین دین اسلام ہو گیا ہے, یہ ہن اللہ کیوں فرمایا جو ساڈا پسندیدہ دین دین اسلام ہو گیا. اول امام پتر دا منہ چم کے مسکرا کے فرمندن بچڑا حسن, اس واسطے اللہ نو یہ دین پسند آ گیا ہے جو دے اندر تیرے باب علی دی ولایت آ گئی ہے. کیڑا ہاتھ ہے جڑا تلے رہ گیا ہے, کیڑا ہاتھ ہے جڑا بادشاہ علی نو سلام نہیں کر سکیا. حیدری ماں حسین دی ڈیر عزت دے. میں بسم اللہ کہ اسے تیرے بابے علی دی ولایت آ گئی. خوش نصیب شیعہ جنوں اللہ علی جیسا امام عطا کیتے, کتنے سجدے کرو تے حق ولایت ادا ہوئے. معصوم تو کسے بندے پوچھا مولا تھوڑے جد علی دی ولایت دا حق ادا ہو سکتا ہے؟ مولا فرمایا ہزار سال زندگی ہوئی, ایک دو سال نہیں ہزار سال, سر سجدے چ رکھ وت اسلے جا جدا ہزار سال مک جاون. مولا فرمائیں باقی نعمتاں دا شکریہ تے دور دی گل اے, اسے ہک نعمت دئی شکریہ ادا نہیں ہوندا جو اس اللہ تنو علی جیسا امام عطا کیتا. جی بھلو گے بھائی, بارہ امام بارہ دے بارہ سید. سلار وین نہ بولے تو ہور میں انگلش چ ونج پڑھن تے کو بولے سی بس دعاں دی زبان وچ پتہ بھائی. امام بہراں بہراں دے بہراں سید, امام بہراں بہراں دے بہراں زیدی صاحب سردار, امام بہراں تے میں کہ بہراں دے بہراں بادشاہ, امام بہراں سلار وین نہ تائید حق ادا کرے تے کون بولے؟ ممبر دی عزت دی قسم ہے یاد رکھے ہے امام بہراں مصلی ہک ہے. صدقے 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 حیدری, امام بہرا مصلی ہک, امام بہرا خون ہک, امام بہرا فرمان ہک. زمرد بھائی تو سے جو آیا امام حسین دی امت نو ڈھیر عزت عطا کرے, مولا دا سونا عزادار ہے. میں کہ امام بہرا مصلی ہک, ایک بندہ نام ہے امام کو لا گیا ہاتھ جوڑ گیا, مولا پریشان آ مولا پریشان آ مولا پریشان, جب ترائے واری آکھے نا مولا میں پریشان آ, تو امام مسکرا کے فرمائیں ذرا تھوڑا جی غور تک کر کوئی جی پریشانی ہے جن دا حل ساڈے کول نہ ہووے. مولا کچھ بندے انج بیٹھے جی میں کوئی امان بہا گئی ہو,
بھائی تو رکھی وے نے اللہ دے بعد چا وے سان او مجلے سے سو نہ جا بیٹھا جولی پھیلا بیٹھا کر منگیا کر پنن دی جائے تھے نبی منگ دین کوشش تے کر جو آیا جو ہیں جے تھک گیا تے گھر ٹر گیا میں بیٹھا نہ تیرے اندر ولایت ہے تے موجود ہے یا علی مولا پریشان ہے مولا فرم دس کیوں کیڑی پریشانی ہے مولا پریشان ہے تہاڈے نانے دا فرمان پڑھیا تے تہاڈا نانا فرماندا ساڈا پہلے ہی محمد ہے ساڈا آخری محمد ہے ساڈا درمیان ہی محمد ہے اساں سارے دے سارے محمد ہیں مولا فرماندے سے شک ہی کوئی نہیں او تے مولا پریشانی اے ہے بھائی فرمان ہے تہاڈے نانے دا ٹھیک ہے سچو سی تسی فرمایا سچ مولا پر میں پریشان ہاں جد میں ویدا نا مینوں کوئی علی نظر آندا ہے کوئی حسن نظر آندا ہے کوئی حسین نظر آندا ہے کوئی محمد باقر نظر آندا ہے کوئی موسیٰ کاظم نظر آندا ہے مولا فرمایا پریشان کہ مولا جواب لینا آیا مولا فرمایا تے کیویں مطمئن ہونا ہے ادا مدینے والےاں دا دعوی جو ہر سوال دا جواب قرآن وچ دیندے مولا تے سونا ذاکر ہے امام حسین بادشاہ تیرے ڈھیر عزت دے وے مولا قلم وچ عزت عطا کری جتنے عزادار ہو مولا قرآن چوں مولا فرمایا اچھا قرآن چاہوا قرآن ہتھ آیا مولا فرمایا دس کے شاہ مولا قرآن ہے مولا فرمایا اچھا اگا کھول کھولیا مولا فرمایا دس آدھا مولا سورہ بکر ہے مولا فرمایا اگا کھول آدھا مولا سورہ رحمان ہے مولا فرمایا اگا کھول آدھا مولا سورہ توبہ ہے معصوم فرمایا اچھا قرآن آکھ آدھا مولا جرات ہی نہیں طاقت ہی نہیں یہ نظر دی پے سورہ توبہ تے میں سورہ توبہ اوکھ سمسو فرمایا اچھا اگے کھول ادا مولا سورہ کوثر ہے مولا فرمایا اچھا ہن قران بند کر جا جنو جماندرو بیماری ہے نا نہ بولن دی اس نال میری سمجھ دی گل نہیں جندی اندر خون نہیں ولایت دوڑ رہی ہے سر جاوے منبر ہو ہاتھ ٹرٹ نہ پوے جڑا علی نو سلام ہی نہیں کر سکدا منبر حسین دی قسم مولا فرمایا اچھا ہن قران بند کر جا قران سلار وین والے بند ہویا مولا فرمایا دس کے شاہ دا مولا قران ہے مولا فرمایا سورہ بقرہ ادا نہیں مولا جرات نہیں جدا قران کھلے سا نظر آسی تے ود آکھسا مولا فرمایا تینوں اجے ہی سمجھ نہیں آئی اگر اسا باہر ایک چادر چ جمع ہوئے سارے محمد ہیں اگر جدا ہوئے کوئی علی نظر آندے کوئی حسن نظر آندے کوئی حسین نظر آ صدقے بھائی صدقے بھائی صدقے بھائی صدقے بھائی بلوے بھائی جڑے ہاتھ بلند ہو گئے بھائی بادشاہ حسین ڈھیر عزت عطا کرے مل کے بھائی میں بسم اللہ کروں یہ ذرا جدا ہوں میں تو کوئی علی نظر آندے کوئی حسن نظر کتنا خوش نصیب ہے اللہ علی جیسا امام عطا کی تے بانی دا حکم ہے تے ایک جملہ فضیلت دا پڑھنا ہے آدم تو لے کے ہن تائیں اس غلام عباس میسم تائیں میں سب تو چھوٹا ذاکریاں تے مومناں دی جتیاں دی خاک ہوں میرے تائیں میرے تو لے کے امام زمانہ تائیں بابا عمران شاہ جی امام حسین ڈیوٹی قبول فرماویں جتنے عزادار ہو پردیس وچ بابا فراز شاہ مولا زندگی عطا کرے مولا صحت دے وے مولا بخت دے وے میں بسم اللہ کر حکیم صاحب ہر بندے دی خواہش ہے ہر معصوم دی خواہش ہے اساں علی نال محبت کریں دے جڑے چپ کر گئے ہو کہ بے نال کریں دے بھائی محبت علی نال ہے نا اچھا کیڈا خوش نصیب شیا کوئی اللہ دی کائنات وچ ایو جی تو سب دیرے دار عزدار ہو پرے والے بندے میرے سامنے تشریف فرمانی عزت دار گھران دے بندہ علی نو من کے عزت دار ہوندا ہے او یار او بندے دی بڑی وڈی سنجان ہوندی ہے جندا تعارف حسین دے نام تے ہوئے اجے کچھ بندے چپ کر گئے نا میں جملہ چھڑیندا پیا پیر حسن شاہ میرے دل بن گیا میں پڑھ چھوڑا امام صادق علیہ السلام تو پوچھا کسے بندے صلوات سارے پڑھو اللہم صلی اللہ محمد و علی مولا تہاڈے شیعہ دی پہچان کیویں ہوے رش ڈھیر ہوے تے مولا پتہ کیویں لگ سی بے تہاڈا شیعہ تہاڈے منن والا مولا فرمندے اگر 40 بندہ ایک گلی چھپیے گزرد ہوے نا 40 بندہ ایک ٹائم ایک گلی چھپیے گزرد ہوے تے اودے وچ ایک ساڈے منن والا ہوے تے 39 ہوون ساڈے دشمن مولا فرمندے دا کردار ایو جی ہو سی 39 دے وچ ایک شیعہ ہوے نا تے جدہ کوئی غیر بندہ جڑا نہ جاندا ہوے او بندہ ہک بے دا موڈا ہلا کے آکھے او جڑا ہتھ وچکار اچ پی آندا نا کوئی ہور نہیں ہے 14 دے منن والا پی آندا ہے اے گل اوکھی آئی تے ہن ہتھ ایتھے کون بلند کرے
ਮਰਹਬ ਨੂੰ ਲੰਮਿਆਂ ਪਾ ਸਾਡੀ ਫਰਮਾਇਸ਼ ਤੇ ਬੜੇ ਹੱਥ ਬੁਲੰਦ ਆਉਂਦੇ ਨਾ, ਗੱਲ ਕਿਰਦਾਰ ਦੀ ਹੋਵੇ ਤਾਂ ਅਕਸਰ ਚੁੱਪ ਕਰ ਵੇਂਦੇ। ਉਹ ਬਈ ਅਲੀ ਨੂੰ ਮੰਨਿਆ ਤਾਂ ਕਿਰਦਾਰ ਹੀ ਬਣਾ, ਤੂੰ ਤਾਂ ਮੈਂ ਜੋ ਰੋਜ਼ ਸ਼ੀ ਆਏ ਤਾਂ ਕੀ ਫਾਇਦਾ, ਬੋਲੋ ਕੀ ਫਾਇਦਾ ਤਾਂ, ਤੂੰ ਤਾਂ ਮੈਂ ਰੋਜ਼ ਅੱਖਾਂ ਸਾ ਸ਼ੀ ਆਇਆ ਸਾਲੀ ਵਾਲੇ ਆਇਆ ਸਾਲੀ ਵਾਲੇ ਆਏ, ਪੂਰੀ ਦੁਨੀਆਂ 'ਚ ਲਾਈਫ ਚੱਲ ਰਹੀ ਹੈ। ਜਾਫਰ ਬਾਈ ਬਾਕਰ ਬਾਈ ਮੌਲਾ ਜ਼ਿੰਦਗੀ ਦਰਾਜ਼ ਕਰੇ, ਪੈਗਾਮ ਦੇਣਾ ਚਾਹੁੰਦਾ ਗੁਲਾਮ ਅੱਬਾਸ ਨੇ, ਤੂੰ ਤਾਂ ਮੈਂ ਰੋਜ਼ ਅੱਖਾਂ ਆ ਸਾ ਸ਼ੀ ਆਏ, ਇਹਦਾ ਕੋਈ ਫਾਇਦਾ ਨਹੀਂ। ਹਾਂ ਹਾਂ, ਹਮੇਸ਼ਾ ਅਦਨਾਂ ਨੂੰ ਆਲਾ ਦੇ ਟੇਕ ਦੀ ਲੋੜ ਹੁੰਦੀ ਬਈ, ਅਸਾਂ ਮੰਗਤੇ ਆਏ ਅਲੀ ਅਤਾ ਕਰਨ ਵਾਲਾ ਨਾ, ਤੂੰ ਤਾਂ ਮੈਂ ਰੋਜ਼ ਅੱਖਾਂ ਹੈ ਅਸਾਂ ਸ਼ੀ ਆਏ, ਕੋਈ ਕਮਾਲ ਦੀ ਬਾਤ ਨਹੀਂ। ਕਮਾਲ ਇਹ ਜੋ ਮੌਲਾ ਆਖਣ ਰਾਹ ਦਿਓ ਮੇਰਾ ਸ਼ੀਆ ਪਿਆਨ ਲੈ, ਐਸਾ ਕਿਰਦਾਰ ਹੀ ਆਉਣਾ ਚਾਹੀਦਾ ਐਸਾ। ਹਰ ਕੋਈ ਆਉਂਦਾ ਅਲੀ ਨਾਲ ਮੁਹੱਬਤ ਕਰਦੇ ਹੈ, ਆਦਮ ਤੋਂ ਲੈ ਕੇ ਮੈਂ ਕਿਹਾ ਹੁਣ ਤਾਂ, ਹੁਣ ਤੋਂ ਲੈ ਕੇ ਕਿਆਮਤ ਤਾਈਂ ਹਰ ਬੰਦਾ ਦਾ ਅਲੀ ਨਾਲ ਮੁਹੱਬਤ ਕਰਦੇ ਹੈ। ਮੇਰਾ ਤੁਹਾਡੇ 'ਤੇ ਸਵਾਲ ਹੈ, ਜ਼ਾਕਿਰ ਬਣ ਕੇ ਨਹੀਂ, ਕਹਿੰਦਾ ਬਿਰਾਂ ਕਹਿੰਦਾ ਪੁੱਤਰਾਂ, ਮਹਿਮਾਨ ਸਮਝ ਕੇ ਇੱਕ ਸਵਾਲ ਅਤੇ ਜਵਾਬ ਦੇਵੇ। ਕੋਈ ਇਹੋ ਜਿਹਾ ਬੰਦਾ ਹੈ ਜਿਹਦੇ ਨਾਲ ਅਲੀ ਮੁਹੱਬਤ ਕਰਦਾ ਹੋਵੇ, ਬੋਲੋ ਸਿਰ ਤਾਂ ਹਲਾ ਉੱਚਾ। ਕੋਈ ਹਿੰਨ ਢੇਰ ਇੱਕ ਤਸਕਰਾ ਮੈਂ ਕਰਦਾ, ਨਾਮ ਮੀਸਮ ਹੈ ਬਈ, ਮੀਸਮ ਹੈ ਤਮਾਰ, ਕੰਮ ਕੇ ਕਰਨ ਦੇ ਖਜੂਰਾਂ ਵਿੱਚ ਜਾਂਦਾ ਹੈ। ਅਲੀ ਕੌਣ ਆਈ, ਕਾਇਨਾਤ ਦਾ ਬਾਦਸ਼ਾਹ ਹੈ। ਅੱਛਾ, ਜਿਹਨੂੰ ਸਮਝ ਨਹੀਂ ਆਇਆ ਮੈਂ ਛੁੜੇਂਦਾ ਪਿਆ ਦਰਬਾਰ ਸਾਹਿਬ ਤੁਹਾਡੀ ਦੁਆ ਨਾਲ, ਇੱਕ ਜੁਮਲਾ ਹੋਰ ਪੜ੍ਹਦਾ, ਇਹ ਮੀਸਮ ਕੌਣ ਹੈ ਅਤੇ ਅਲੀ ਇਹਦੇ ਨਾਲ ਕਿਤਨੀ ਮੁਹੱਬਤ ਕਰਦਾ। ਇੱਕ ਦੇ ਨਾ ਇਹ ਕੂਫੇ ਦੀਆਂ 21 ਗਲੀਆਂ ਮੌਲਾ ਕਰਾਸ ਕੀਤੇ ਨਾ ਮੀਸਮ, ਮੈਂ ਇੱਕ ਇੱਕ ਹਰਫ ਦਾ ਜ਼ਾਮਿਨ ਹਾਂ, ਮੈਂ ਉਹ ਜ਼ਾਕਰ ਨਹੀਂ ਬਈ ਜਿਹੜਾ ਸੀਡੀ ਐਨ ਡੀ ਵੀ ਡੀ ਆ। ਹਾਂ ਹਾਂ ਹਾਂ, ਮੈਂ ਜਿਹੜਾ ਕੁਝ ਪੜ੍ਹਿਆ ਉਹ ਕੁਝ ਪਿਆ ਪੜ੍ਹਨਾ। ਇਹ ਮੀਸਮ ਦੀ ਪਾਰੋਂ ਮੌਲਾ 22 ਗਲੀਆਂ ਕਰਾਸ ਕੀਤੀ ਮੀਸਮ, ਮੌਲਾ ਜਾਣਦੇ ਹਨ ਜਮੀਸਮ ਕਿੱਥੇ, ਇਹ ਜ਼ਮਾਨੇ ਨੂੰ ਦੱਸਣਾ ਹਾ ਜਮੀਸਮ ਦਾ ਮਕਾਮ ਕਿਆ ਹੈ। ਮੌਲਾ 22 ਗਲੀਆਂ ਮੁਕਾ ਕੇ 23 ਗਲੀ 'ਚ ਮੌਲਾ ਦਾ ਕਦਮ ਆਇਆ, ਸਾਹਮਣੇ ਹੈ ਮੀਸਮ, ਇਹ ਇੱਥੇ ਅਲੀ ਹੋਵੇ ਤੇ ਮੂੰਹ ਤੇ ਹੱਥ ਰੱਖ, ਤੇਰਾ ਹੱਥ ਹਟਣੇ ਤੇ ਮੈਂ ਹਟ ਗਿਆ। ਮਿੰਬਰ ਹੁਸੈਨ ਦੀ ਕਦਮ, ਜਦ 23 ਗਲੀ 'ਚ ਮੌਲਾ ਦਾ ਕਦਮ ਆਇਆ ਨਾ ਤੇ ਮੀਸਮ ਦੀ ਪਈ ਆ ਨਿਗਾਹ, ਇੰਝ ਆਇਆ ਜਿਵੇਂ ਝਿੱਕ ਦੇਰ ਪਾਣੀ ਆਉਂਦਾ, ਇਹ ਦੋਵੇਂ ਕਦਮਾਂ ਤੇ ਹੱਥ ਪਿਆ ਲੈਂਦਾ ਈ। ਮੌਲਾ ਹੱਥ ਨੱਪ ਕੇ ਹਾਂ ਨਾਲ ਲਾ ਕੇ ਸੱਜੇ ਰੁਖਸਾਰ ਤੇ ਬੋਸਾ ਦੇ ਕੇ ਫਰਮਾਇਆ, ਮੀਸਮ ਅਲੀ ਤੋਂ ਦੂਰ ਨਾ ਗਿਆ ਕਰ, ਤੇਰੇ ਬਗੈਰ ਅਲੀ ਨੂੰ ਕਰਾਰ ਹੀ ਨਹੀਂ ਆਉਂਦਾ। ਸਦਕੇ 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 ਭਲੋ ਹੋਵੇ ਬਾਈ ਮਾਂ ਹੁਸੈਨ ਦੀ ਇੱਜ਼ਤ ਦੇਵੇ ਜੀ। ਬਿਸਮਿਲਲਾ ਕਰੋ ਜੀ, ਬਿਸਮਿਲਲਾ ਕਰੋ, ਦੂਰ ਨਾ ਕੀ ਕਰ, ਦੂਰ ਨਾ ਕੀ ਕਰ, ਤੇਰੇ ਬਗੈਰ ਅਲੀ ਨੂੰ ਕਰਾਰ ਹੀ ਨਹੀਂ ਆ। ਇਹ ਉਹ ਮੀਸਮ ਖਜੂਰਾਂ ਵਿੱਚ ਆਉਂਦਾ ਜੀ। ਅੱਛਾ, ਕਿਤਨੀ ਵੱਡੀ ਦੁਕਾਨ ਹੈ ਮੀਸਮ ਦੀ, ਬੰਦੇ ਦਾ ਮੁਰੱਬਾ ਜ਼ਮੀਨ ਹੋਵੇ ਨਾ, ਸਲਾਮ ਦੁਆ 100 ਵਾਲੇ ਨਾਲ ਰੱਖਦਾ ਹੈ, ਅੱਗੋਂ ਉਹ ਗਡਾਉਂਦਾ ਪਿੱਛੇ ਨਹੀਂ ਹਟਦਾ। ਅਤੇ ਮੌਲਾ ਹੈ ਨਾ ਕਾਇਨਾਤ ਦੇ ਬਾਦਸ਼ਾਹ, ਅਤੇ ਮੌਲਾ ਬੰਦੇ ਨੇ ਜ਼ੈਦੀ ਸਾਹਿਬ ਮੀਸਮ ਦੀ ਦੁਕਾਨ 'ਤੇ, ਅਤੇ ਮੌਲਾ ਇਸ ਗੱਲ ਤਾਂ ਜ਼ਾਕਰਾਂ ਤੋਂ ਸੁਣੀ ਹੈ, ਮੌਲਾ ਫਰਮਾਇਆ ਨਾ ਮੀਸਮ ਹੈ ਤੂੰ ਅੱਜ ਆਪਣੇ ਕੰਮ ਕਰ, ਅਲੀ ਤੇਰੀਆਂ ਖਜੂਰਾਂ ਨਾ ਵੇਚ ਲੈ। ਆਹ ਅਲੀ ਵਾਲਾ ਹੀ ਬੋਲਿਓ ਸੀ ਨਾ ਇਹਨਾਂ ਗੱਲਾਂ 'ਤੇ, ਮਾਸ਼ਾਅੱਲਾ ਸਾਰੇ ਹੀ ਅਲੀ ਵਾਲੇ ਤਸ਼ਰੀਫ ਫਰਮਾਓ। ਇਹ ਦੁਕਾਨ ਕਿਹੜੀ ਵੱਡੀ ਆਈ, ਬਸ ਇਤਨੀ ਛੋਟੀ ਦੁਕਾਨ ਆਈ ਬਾਬਾ, ਇਹ ਅੱਬਾਸ ਦੇ ਅਲਮ ਦੀ ਕਸਮ ਹੈ। ਅਗਰ ਮੀਸਮ ਅੰਦਰ ਬਿਆ ਨਾ, ਮੀਸਮ ਅੰਦਰ ਬਿਆ ਤਾਂ ਮੌਲਾ ਨੂੰ ਬਹਿਰ ਖਲੋਵਣਾ ਪਾਉਂਦਾ ਜੀ, ਜੇ ਮੌਲਾ ਅੰਦਰ ਬਿਆ ਤਾਂ ਮੀਸਮ ਬਹਿਰ ਖਲੋਂਦਾ। ਇਤਨੀ ਛੋਟੀ ਦੁਕਾਨ ਤੇ ਕਾਇਨਾਤ ਦਾ ਬਾਦਸ਼ਾਹ ਅਲੀ, ਮੀਸਮ ਦੀ ਦੁਕਾਨ ਤੇ ਤਾਂ ਮੀਸਮ ਬਾਹਰੋਂ, ਮੌਲਾ ਬੈਠਣ ਦੁਕਾਨ ਤੇ, ਤੇ ਆਬਿਦ ਇੱਕ ਬੰਦੇ ਆ ਕੇ ਐਲਾਨ ਕੀਤਾ, ਕੋਈ ਹੈ ਜਿਹੜਾ ਅੱਲਾਹ ਦੇ ਨਾਂ ਤੇ ਖਜੂਰਾਂ ਦੇਵੇ। ਮੈਂ ਹਰ ਮੈਂਬਰ ਦਿਆ ਦੋਨਾ, ਜੇ ਮਹਿਮਾਨ ਵੇਖ ਕੇ ਬੂਹਾ ਬੰਦ ਕਰਨਾ ਹੈ, ਉਸ ਮੇਰੇ ਨਾਲ ਕੀ ਬੋਲਣਾ ਹੈ, ਬੋਲੋ ਵੀ ਜ਼ਿੰਦਗੀ ਹੋ ਵੀ। ਐਲਾਨ ਉਸ ਕੀਤਾ ਤੇ ਮੌਲਾ ਖਜੂਰਾਂ ਦਾ ਟੋਕਰਾ ਚਾਇਆ ਤੇ ਉਹਦੇ ਹਵਾਲੇ 'ਚ ਕੀਤਾ, ਖਜੂਰਾਂ ਉਹਦੀਆਂ ਮੁੱਕੀਆਂ, ਚੁੱਪ ਤੁਸਾਂ ਕਰ ਗਏ ਹੋ। ਇਹ ਹੁਣ ਮੌਲਾ ਡਿੱਠਾ ਮੀਸਮ ਵਾਲੇ, ਇਹ ਗੱਲ ਵੇਖਣ ਨਾਲ ਤਾਲਕ ਰੱਖਦੀ ਹੈ, ਮੌਲਾ ਡਿੱਠਾ ਮੀਸਮ ਵਾਲੇ ਪਾਸੇ, ਮੀਸਮ ਡਿੱਠਾ ਮੌਲਾ ਵਾਲੇ ਪਾਸੇ, ਮੌਲਾ ਮੁਸਕਰਾ ਪਏ, ਮੀਸਮ ਹੱਸ ਪਿਆ। ਮੌਲਾ ਪੁੱਛਿਆ, ਜ਼ਾਕਰ ਹੀ ਆਉਂਦੇ ਜਿਹਦੇ 'ਚ ਨੌਕਰ ਅਤੇ ਸਰਦਾਰ ਦੀ ਕਲਾਮ ਦਾ ਫਰਕ ਨਜ਼ਰ ਆਵੇ, ਜ਼ਾਕਰ ਹੀ ਸੌਖੀ ਨਹੀਂ, ਜ਼ੋਰ ਲਾਉਣ ਵਾਲੇ ਜ਼ਾਕਰ ਹੋਵੇ ਨਾ ਤਾਂ ਪਲਵਾਨ ਸਭ ਤੋਂ ਵੱਡੇ ਜ਼ਾਕਰ ਹੋਵੇ, ਗੱਲ 'ਚ ਵਜ਼ਨ ਹੋਵੇ।
گل ہی ایسی کر مولا ڈٹھا میسم والے پاس میسم ڈٹھا مولا مولا مسکرا پہ میسم ہس پیا مولا فرمایا ہے میسم تو کیوں ہسے ہیں مولا پہلے تو سب مسکرائے ہو تے وقت میں ہس پیا مولا فرمایا میں تے تاں مسکرا جی اگر میں روز تیری دکان تے بہ گیا زیدی صاحب میں بندہ دسیں جن دا ہاتھ ہے تے اس علی نو سلام نہیں کیتا میں اس بندے نو پوچھا تو صحیح ممبر حسین دی قسم اے مولا تسا مسکرائے ہو میں تاں ہس پیا مولا فرمایا میں تے تاں ہسیا بے اگر میں روز علی تیری دکان تے بہ گیا تے کھجوراں وک نہ گئیاں جی میں تے دور کھڑا ہی نہ اگے ودیا تے دوویں ہتھ مولا دے قدماں تے لا کے میسم مسکرا کے دا مولا اے تے کھجوراں دی گل اے میں اولاد تیری جتی تو نہ قربان کر چھوڑا صدقے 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 جڑا ہتھ ہے جڑا تلے رہ گیا دوویں ہتھ اچے مل کے ہائے دری ماں حسین دی عزت دے جی بسم اللہ کرا بلاوے بھائی بلاوے بھائی بلاوے ماں حسین جی بھلو مولا میں اولاد تیری جتی تو نہ وار چھوڑ سارا دن دی مجلس آئی میرے تو کروڑ درجے بہتر پڑھنے والے ہیں میرے بعد میرا چھوٹا بھائی ہے لیکن میرے تو کروڑ درجے بہتر پڑھتا حسین نو من کے بندہ چھوٹا نہیں ہوندا حسین ہوندا ہی ہوئے جنہیں دروازے تے سر خم ہوئے تے وقت مولا اتنا بلند کرے نا وقت ملائکہ جھک جاوے اس نو حسین آ دے ہم اس سم اتنا پیار کریں دا علی نال اے گل ہے اپنے گربان نے جاتی مارن والی مولا پہ پوچھ دین میسم تو اتنا پیار کریں دا علی نال ہاتھ جوڑی کھڑا ہے آدھا مولا میں کوئی نہیں کریں مولا میں کوئی نہیں کریں مولا فرمایا ہاتھ تو مکا چھوڑی ہے اولاد میری جتی تو وار چھوڑی ہے باقی بچائی کے شئی اولاد ہی قربان چکیتی ہے رزق قربان کر چھوڑی ہے زندگی میرے نا تو وار چھوڑی ہے ہے میسم اجے پیار نہیں کریں دا یہ پہلا جملہ جس تے میں کوئی ذاکری گر ازماونا ہی نہیں میں بندے ویکھنا جڑے ماواں دی جھولیاں لاؤں شیئن تے جنہاں نوں ماں دی جھولی لاؤں ذکر حسین نصیب ہویا ہے او نہ بولے تے میرا دل ہی نہیں منیندا مولا میں پیار نہیں کریندا مولا فرمیندے باقی بچائی کے شئی ہر شے تے علی تو قربان کر چھوڑی ائی اجے پیار نہیں کریندا ہاتھ جوڑ کے دا مولا اگر میں پیار کریندا ہاں تے میں سلمان نہ ہوواں ہاں ہاں اے معرفت دی گل ہے نا ایتھے بول نا صدقے صدقے بھلو ہوے بھلو ہوے بھلو ہوے میں بسم اللہ کرا سلام ہے بزرگن ہاتھ بلند میں سلمان نہ ہوں اگر میں پیار کریں دوں اے ہی میسم کون ہے میسم کتنے عزت دا مالک اے ہی آزاد میسم ایک جملہ قیدی میسم دا سنو او دے بعد وین کرا تے ممبر بھائی دے حوالے جتنے آزادار ہو میسم دے ہتھ وچ ہتھ کڑیاں آ گئیں اچھا مولا کول جوری میسم کول علم کتنا آئی پنجویں امام کول نا اس دا ایک بیٹا ہے اس دا بیٹا حمزہ جن دا نا ہے پنجویں امام کول سلام کرن واسطے آیا مولا تکیے دی ٹیک لائی ہوئی مولا اس نو آندا دیتا ہے تکیے دی ٹیک چھٹ گئی سلام میرا سلام کوئی مسئلہ ہی پوچھ کے ٹر گئی ہے مولا سجے کھبے بیٹھے مومنین دے پاسے اصحاب دے پاسے ویکھ کے فرمائیں دن اگر اس اپنے باپ دی زندگی دا ایک حصہ ہی پا لیا ہوندا نا تے کسے مسئلے واسطے اس نو کسے امام کول ونجن دی ضرورت ہی نہ ہوئے ہاں صدقے صدقے بھائی اتنا عالم میسم اچھا گل سنو اے ہائی علی دا صحابی میرا دل بھی ایک موازنہ نہیں ایک جملہ پڑھنا میسم علی دا صحابی ہے نا تے حبیب ابن مظاہر حسین دا صاحب ایک دیاڑے اے کوفہ دا آئی ایک دیاڑے گلی چ میسم پہ گزردا ہے تے سامنے حبیب دی سواری آ رکی حبیب آ کے میسم میرا سلام اس کے میرا ہی سلام میسم دے پاسے ویکھ کے آدا ہے دا محرم 61 ہجری کربلا دا میدان میں ویکھ رہا تیرے سینے چ حسین دی محبت چ نیزے لگنے
ਅੱਛਾ ਇਹ ਗੱਲ ਕੀਤੀ ਹੈ ਮੀਸਮ ਮਸਾਹਿਬ ਨਹੀਂ ਫਜ਼ਾਇਲ ਦਾ ਜੁਮਲਾ ਮੇਰਾਜ ਹੋ ਜਾ ਸੀ ਜੀ ਅਗਰ ਮੈਂ ਸਮਝਾ ਲਿਆ ਤਾਂ ਇੱਕ ਹੈ ਹਿਜਰੀ ਦਾ ਮੁਹਰਮ ਕਰਬਲਾ ਦਾ ਮੈਦਾਨ ਹੁਸੈਨ ਦੀ ਮੁਹੱਬਤ ਜਨੇਜ਼ੇ ਲਗਸਨ ਅਜਾ ਮੀਸਮ ਦੀ ਗੱਲ ਮੁਕੰਮਲ ਨਹੀਂ ਹੋਈ ਹਬੀਬੇ ਦੇ ਪਾਸ ਵੇਖ ਕੇ ਤਾਂ ਮੈਂ ਹੀ ਜਾਣਦਾ ਕੂਫੇ ਦਾ ਫਲਾਂ ਬਾਜ਼ਾਰ ਫਲਾਂ ਚੌਕ ਖਜੂਰ ਦਾ ਦਰਖਤ ਸੀ ਸਦਕੇ ਸਦਕੇ ਮੁਹੱਬਤ ਅਲੀ ਤੈਨੂੰ ਸੋਲੀ ਲਟਕਾਇਆ ਹੋਇਆ ਸੀ ਮੀਸਮ ਦੇ ਪਾਸ ਹੱਥ ਜੋੜ ਕੇ ਤੇ ਮੈਨੂੰ ਤਾਂ ਇਲਮ ਅਤਾ ਕੀਤਾ ਮੌਲਾ ਅਲੀ ਮੈਂ ਜੋ ਸਾਰੀ ਜ਼ਿੰਦਗੀ ਅਲੀ ਅਲੀ ਕੀਤਾ ਅਤੇ ਅਲੀ ਦੀ ਖਿਦਮਤ ਕੀਤੀ ਹੈ ਇਹ ਤੈਨੂੰ ਕਿਵੇਂ ਪਤਾ ਜੋ ਮੈਂ ਖਜੂਰ ਦੇ ਦਰਖਤ ਨਾਲ ਸੋਲੀ ਲਟਕਣਾ ਹੈ ਮਿੰਬਰ ਦੀ ਕਸਮ ਹੈ ਘੋੜੇ ਤੂੰ ਹਬੀਬ ਜ਼ਮੀਨ 'ਤੇ ਆਇਆ ਇਹਦੇ ਪਾਸੇ ਵੇਖ ਕੇ ਤਾਂ ਸਾਰੀ ਜ਼ਿੰਦਗੀ ਅਲੀ ਕੋਲ ਗੁਜ਼ਾਰੀਏ ਮੈਂ ਇੱਕ ਲਮਹਾ ਹੁਸੈਨ ਦੀ ਮੁਹੱਬਤ 'ਚ ਗੁਜ਼ਾਰਿਆ ਸਦਕੇ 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 ਬਾਈ ਬਲੋ ਵੇ ਬਾਈ ਇਹ ਉਹ ਮੀਸਮ ਹੈ ਬਸ ਖਤਮ ਹੋ ਗਈ ਹੱਥ 'ਚ ਹੱਥ ਕੜੀਆਂ ਇਹ ਹੱਥ ਪਿੱਛੇ ਵੱਜ ਗਿਆ ਦਰਬਾਰ ਇਬਨ ਜ਼ਿਆਦ ਦਾ ਸਾਰੇ ਬੇਸ਼ੁਮਾਰ ਰੱਖੋ ਹਜ਼ਾਰਾਂ ਦੀ ਤਾਦਾਦ 'ਚ ਖੁਸ਼ਾਮਦੀ ਵਜ਼ੀਰ ਮੁਸ਼ੀਰ ਆਪਣੇ ਭਰਾ ਦੋਸਤ ਦੁਸ਼ਮਣ ਮੌਜੂਦ ਜ਼ਬਰਦ ਭਰਿਆ ਪਿਆ ਦਰਬਾਰ ਅਲੀ ਦੇ ਸ਼ੇਰ ਦੇ ਹੱਥ ਬੱਧੇ ਹੋਏ ਸੀਨਾ ਚੌੜਾ ਅੱਖ ਸੁਰਖੀ ਹੈ ਚਿਹਰਾ ਮੁਤਮਿਨ ਨੇ ਮੀਸਮ ਸਾਹਮਣੇ ਆਖਣ ਸਲਾਮ ਨਿਸ ਕੀਤਾ ਬਾਦਸ਼ਾਹ ਇਹਦੇ ਪਾਸ ਵੇਖ ਕੇ ਆਦਾ ਹੈ ਮੀਸਮ ਇਹ ਗੱਲ ਬੜੀ ਬਰੀਕ ਹੈ ਇਹ ਹੈ ਜੰਗ ਵਾਲਿਆਂ ਵਾਸਤੇ ਸਪੈਸ਼ਲ ਜੇ ਸਮਝ ਆ ਗਈ ਹੈ ਮੀਸਮ ਮੈਂ ਸੁਣਿਆ ਤੂੰ ਮੇਰੇ 'ਤੇ ਲਾਨਤ ਕਰਿੰਦਾ ਬਸ ਸੁਣੋ ਮੈਂ ਕੀ ਆਖੀ ਆਬਦ ਬਾਦਸ਼ਾਹ ਪਿਆ ਤਾਂ ਮੀਸਮ ਨੂੰ ਇਹ ਕੜੀਆਂ ਤਾਂ ਪਵਾਈਆਂ ਮੈਂ ਸੁਣਿਆ ਤੂੰ ਮੇਰੇ 'ਤੇ ਲਾਨਤ ਕਰਿੰਦਾ ਅਲੀ ਦਾ ਸ਼ੇਰ ਮੁਸਕੁਰਾ ਕੇ ਦੇ ਪਾਸੇ ਵੇਖ ਕਹਿੰਦਾ ਥੋੜ੍ਹਾ ਸੁਣਿਆ ਜੀ ਮੈਂ ਤਾਂ ਤੇਰੇ ਪਿਓ 'ਤੇ ਹੀ ਲਾਨਤ ਕਰਿੰਦਾ ਸਦਕੇ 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 ਬੱਲੋ ਵੇ ਜਿਹੜੇ ਹੱਥ ਬੁਲੰਦ ਹੋ ਗਏ ਬਸ ਬਾਈ ਰਿਜ਼ਲਟ ਦੇਵਾਂ ਉਹ ਜਾ ਕੇ ਮੈਂ ਕਤਲ ਕਰਾ ਦੇ ਸਾਂ ਅਤੇ ਵਜ਼ੀਰ ਮੇਰੇ ਮੁਸ਼ੀਰ ਮੇਰੇ ਦੋਸਤ ਮੇਰੇ ਦੁਸ਼ਮਣ ਮੇਰੇ ਇਹ ਇੱਕ ਹੁਕਮ ਨਾਲ ਤੇਰਾ ਸਰ ਤਨ ਤੋਂ ਜੁਦਾ ਕਰ ਦੇਵਾਂ ਮੈਂ ਚਾਹਵਾਂ ਤੇਰੀ ਜ਼ਿੰਦਗੀ ਮੌਤ 'ਚ ਬਦਲ ਦੇਵਾਂ ਮੈਂ ਚਾਹਵਾਂ ਤੇਰੀ ਮੌਤ ਤੇਰੀ ਜ਼ਿੰਦਗੀ 'ਚ ਬਦਲ ਦੇਵਾਂ ਅਲੀ ਦਾ ਸ਼ੇਰ ਮੁਸਕੁਰਾ ਕੇ ਤਾਂ ਦਾਅਵੇ ਤਾਂ ਕਰਿਆ ਜੋ ਤੂੰ ਅਬੂ ਤਾਲਿਬ ਦਾ ਪੁੱਤਰ ਅਲੀ ਹੋਵੇ ਆ ਇਹ ਕੰਮ ਤਾਂ ਮੇਰੇ ਪੀਰ ਅਲੀ ਦਾ ਉਸ ਆਖਿਆ ਮੌਤ ਤੂੰ ਨਹੀਂ ਡਰਦਾ ਉਸ ਆਖਿਆ ਤੂੰ ਕਿਉਂ ਸਮਝਿਆ ਇਹਨਾਂ ਮੌਤ ਨੂੰ ਉਸ ਆਖਿਆ ਮੈਂ ਤੈਨੂੰ ਕਤਲ ਕਰਾ ਦੇਵਾਂ ਉਸ ਆਖਿਆ ਇੱਕ ਵਾਰੀ ਪਹਿਲੀ ਗੱਲ ਔਖੀ ਕੀਤੀ ਇੰਜ ਬਹਿ ਗਏ ਹੋ ਜਿਵੇਂ ਕੋਈ ਅਮਾਨ ਰੱਖ ਗਏ ਬਈ ਇੱਕ ਵਾਰੀ ਕਤਲ ਹੀ ਕਰੇ ਸੀ ਨਾ ਇੱਕ ਕਦੀ ਦੋ ਵਾਰੀ ਬੰਦੇ ਕੁਸਦੇ ਡਿੱਠੇ ਨੇ ਬਈ ਇੱਕ ਵਾਰੀ ਮਰ ਗਿਆ ਤਾਂ ਮਰ ਗਿਆ ਉਸ ਅੱਗੇ ਇੱਕ ਵਾਰੀ ਕਰਦੇ ਸੀ ਕਿਹਾ ਉਸ ਅੱਗੇ ਮੈਂ ਤੈਨੂੰ ਛੁੱਟੀ ਦੇਣਾ ਇੱਕ ਵਾਰੀ ਨਹੀਂ ਇੱਕ ਹਜ਼ਾਰ ਵਾਰੀ ਕਰ ਹਰ ਵਾਰੀ ਮੇਰੀ ਲਾਸ਼ 'ਤੇ ਟੁਕੜੇ ਕਰ ਟੁਕੜੇ ਕਰਕੇ ਅੱਗ ਰੋਸ਼ਨ ਕਰ ਅੱਗ 'ਚ ਮੇਰਾ ਜਿਸਮ ਜਲਾ ਦੇ ਖਾਕ ਬਣਾ ਦੇ ਉਸ ਅੱਗੇ ਖਾਕ ਨੂੰ ਰੱਖ ਹੱਥ 'ਚ ਜਿਹੜੇ ਪਾਸੇ ਦੀ ਨਿਸਮ ਦਾ ਹਵਾ ਚੱਲੇ ਅਗਰ ਉਹਨਾਂ ਜ਼ਰਾਤ 'ਚੋਂ ਹੀ ਅਲੀ ਅਲੀ ਦੀ ਸਦਾ ਨਾ ਆਵੇ ਤਾਂ ਵਾ ਅਲੀ ਨੂੰ ਮੰਨਣ ਦਾ ਫਾਇਦਾ ਕਿਹੜਾ ਹੈ ਸਦਕੇ ਸਦਕੇ ਭਲੋ ਵੀ ਭਲੋ ਵੀ ਭਲੋ ਵੀ ਬਸ ਬਾਈ ਹੈਦਰੀ ਬਸ ਬਾਈ ਆਖਰੀ ਜੁਮਲਾ ਅੱਛਾ ਉਸ ਕਹੇ ਬਈ ਮੈਂ ਤਾਂ ਸੁਣਿਆ ਬਈ ਮੌਤ ਤੋਂ ਡਰ ਹੋਈ ਸੀ ਇਹ ਪਤਾ ਲੱਗਾ ਬਈ ਜਿਹਨਾਂ ਦੇ ਅੰਦਰ ਅਲੀ ਹੋਵੇ ਮੌਤ ਤੋਂ ਨਹੀਂ ਡਰਦੇ ਉਸ ਕਹੇ ਇਹਨਾਂ ਦੇ ਮਾਰਨ ਦਾ ਸਬਬ ਕੀ ਕਰਾਂ ਉਹ ਇੱਕ ਵਜ਼ੀਰ ਸਿਆਣਾ ਉਸ ਆਖਿਆ ਇਹ ਕੋਈ ਬੰਦੇ ਤਲਾਸ਼ ਕਰ ਬਹਾਣ ਵਾਲੀ ਕਰਿਆ ਜ਼ਿੰਦਗੀ ਹੋਵੇ ਕੋਈ ਬੰਦੇ ਦੋ ਚਾਰ ਤਲਾਸ਼ ਕਰ ਜਿਹੜੇ ਤੇਰੀ ਤਾਰੀਫ ਕਰਨ ਅਤੇ ਮਦੀਨੇ ਵਾਲਿਆਂ ਦੀ ਸ਼ਿਕਾਇਤ ਕਰਨ ਇਹ ਅੰਦਰੂ ਸ਼ੀਆ ਗੈਰਤ ਤੋਂ ਮਰ ਗਈ ਸੀ ਉਸ ਅੱਗੇ ਠੀਕ ਹੈ ਹਰ ਦੌਰ 'ਚ ਵਿਕਣ ਵਾਲੇ ਬੰਦੇ ਹੁੰਦੇ ਨੇ ਹਰ ਸਿਰ ਚਾਚਾ ਪੱਗ ਦੇ ਕਾਬਿਲ ਨਹੀਂ ਹੁੰਦਾ ਇਹ ਗੱਲ ਹੁਣ ਸਲਾਰ ਵਹਿਣ ਵਾਲੇ ਨਹੀਂ ਸਮਝ ਆਈ ਤਾਂ ਮੈਂ ਕਿੱਥੇ ਵੰਜ ਕਰਾਂ ਅਤੇ ਲੋਕ ਮੈਨੂੰ ਦਾਤ ਦੇਵੇ ਮੈਂ ਕਿਹਾ ਸਿਰ ਹਰ ਵੀ ਪੱਗ ਦੇ ਕਾਬਿਲ ਜ਼ੈਦੀ ਸਾਹਿਬ ਨਹੀਂ ਹੁੰਦਾ ਜਿਵੇਂ ਹਰ ਸਿਰ ਪੱਗ ਦੇ ਕਾਬਿਲ ਨਹੀਂ ਹੁੰਦਾ ਹਰ ਗੱਲ ਹਰ ਬੰਦੇ ਵਾਸਤੇ ਨਹੀਂ ਹੁੰਦੀ ਜੁਮਲਾ ਐਡਾ ਵਜ਼ਨੀ ਹੈ ਜੀ ਅਗਲੇ ਸਾਲ 12 ਰਬੀਉਲ ਅਵਲ ਤਾਂ ਮੈਂ ਆਪ ਬਾਨੀ ਹੈ ਇਸ ਮਜਲਿਸ ਦਾ ਮੈਂ ਆਇਆ ਕਾਫੀ ਦੇਰ ਦਾ ਮੈਂ ਬੈਠਾ ਜਿਹੜੇ ਵੇਲੇ ਮੇਰਾ ਦਿਲ ਆਖਿਆ ਮੈਂ ਪੜ੍ਹ ਲਈ ਯਾਦ ਰੱਖਿਆ ਅਗਲੇ ਸਾਲ ਤਾਂ ਇਸ ਚੌਕ 'ਚ ਖਲੋ ਕੇ ਨਾ ਦਾਤ ਦਿਓ ਵਾਹ ਮੀਸਮ ਵਾਹ ਮੀਸਮ ਵਾਹ ਮੀਸਮ ਮੈਨੂੰ ਅੱਬਾਸ ਦੇ ਅਲਮ ਦੀ ਕਸਮ ਹੈ ਦਾਤ ਥੋੜ੍ਹੀ ਹੈ ਜੁਮਲਾ ਬੜਾ ਵਜ਼ਨੀ ਸਿਫਤ ਹੈ ਇਹਨਾਂ ਦੇ ਹਵਾਲੇ ਪਿਆ ਕਰਨ ਅੱਛਾ ਉਹ ਉੱਠ ਖਲਾ ਉਸ ਅਲੀ ਦੀ ਸ਼ਿਕਾਇਤ ਕੀਤੀ ਬਾਦਸ਼ਾਹ ਦੀ ਤਾਰੀਫ ਕੀਤੀ ਬਦ ਉਦਲੀ ਨੁੱਕਰ 'ਚੋਂ ਕਰਿੰਦਿਆਂ ਕਰਿੰਦਿਆਂ ਕੋਈ 7-8 ਬੰਦੇ ਗੁਜ਼ਰ ਗਏ ਉਸ ਦੀ ਠੰਮੀ ਸਮ ਦਾ ਚਿਹਰਾ
ਇਹ ਬੜਾ ਜੁਮਲਾ ਬਰੀਕ ਆ, ਬਈ ਜੇ ਸਮਝਾ ਲਿਆ ਨਾ ਤਾਂ ਅੱਗੇ ਪੜ੍ਹਨ ਦੀ ਲੋੜ ਨਾ ਰਾਸੀ। ਇਹ ਵੇਖਿਆ ਤਾਂ ਹੈ ਮੀਸਮ, ਇਹ ਇਹਨਾਂ ਤਾਂ ਮੇਰੀ ਤਾਰੀਫ ਕਰ ਲਈਏ ਕੋ, ਤੂੰ ਹੀ ਆਪਣੇ ਪਾਕਾਂ ਦੀ ਤਾਰੀਫ ਕਰੇ ਆ। ਮੀਸਮ ਇਹਦੇ ਪਾਸੇ ਵੇਖਿਆ ਤਾਂ ਤਾਰੀਫ ਤਾਂ ਅਲੀ ਦੀ ਉਹਨਾਂ 'ਚ ਕਰੀਂਦੀ ਹੈ ਜਿਹੜੇ ਅਹਿਲੋਂ ਹਨ। ਓਏ ਹੋਏ ਹੋਏ ਹੋਏ, ਨਹੀਂ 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 ਸਮਝ ਨਹੀਂ ਆਈ ਮੈਂ ਕਿਹਾ ਗਿਆ ਸਲਾਰ ਵਣ ਲਿਆ ਕੁਰਾਨ ਨੂੰ ਹਮੇਸ਼ਾ ਕੁਰਾਨ ਅਲੀ ਜਾ ਤੇ ਰੱਖੀਂਦਾ। ਉਹਦਾ ਕਿ ਮੈਂ ਮਦੀਨੇ ਵਾਲੀ ਤਾਰੀਫ ਕਰਾਂ ਜੇ ਕੋਈ ਮੈਨੂੰ ਅਹਿਲ ਹੀ ਨਜ਼ਰ ਆਵੇ ਯਾਰ। ਉਹਦਾ ਕਿ ਅੱਛਾ ਤਾਰੀਫ ਨਹੀਂ ਕਰਦਾ ਤਾਂ ਕੋਈ ਗਲਤ ਸੁਣਾ ਜਾ। ਉਹਦਾ ਕਿ ਤੂੰ ਹੈ ਦੁਨੀਆਦਾਰ ਬਾਦਸ਼ਾਹ, ਚੰਦ ਬੇਜ਼ਮੀਰ ਬੰਦਿਆਂ ਦੇ ਸਰਾਂ ਤੇ ਹੁਕਮਰਾਨੀ ਕਰ ਲਈ, ਇਹ ਪੰਜ ਸੱਤ ਚਮਚੇ ਕੜਛੇ ਪੈਸੇ ਦੇ ਕੇ ਖਰੀਦ ਕਰਕੇ ਆਪਣੀ ਝੂਠੀ ਤਾਰੀਫ ਕਰਾਈ। ਉਹਦਾ ਕਿ ਤੂੰ ਇਹਨਾਂ ਵਾਸਤੇ ਸਿਆਣਾ ਹੋਸੇ ਤਾਂ ਬੇਸ਼ੱਕ ਹੋਸੇ, ਮੇਰੇ ਵਾਸਤੇ ਨਹੀਂ ਇੱਕ ਸਵਾਲ ਦਾ ਜਵਾਬ ਦੇ। ਉਹਦਾ ਅੱਗੇ ਕੀ ਪੁੱਛਣਾ ਚਾਹੁੰਦਾ? ਉਸ ਅੱਗੇ ਚੌਦਵੀਂ ਦਾ ਚੰਨ ਅੱਧ ਰਾਤ ਲੈ ਪੂਰੀ ਆਬੋ ਤਾਬ ਨਾਲ ਫਲਕ ਤੇ ਚਮਕ ਰਿਹਾ ਹੋਵੇ, ਇੱਕ ਕੁੱਤਾ ਕੂਫੇ ਦੀ ਤੰਗ ਗਲੀ 'ਚ ਆਸਮਾਨ ਵਾਲੇ ਪਾਸੇ ਮੂੰਹ ਕਰਕੇ ਚੰਨ ਨੂੰ ਭੌਂਕੇ, ਚੰਨ ਦੀ ਰੋਸ਼ਨੀ 'ਚ ਕਮੀ ਹੁੰਦੀ ਹੈ, ਇਹ ਅਦਾ ਨਹੀਂ ਆਉਂਦੀ। ਅਦਾ ਵਾ ਅਕਲ ਕਰਨਾ, ਜਿਵੇਂ ਕੁੱਤੇ ਦੇ ਭੌਂਕਣ ਨਾਲ ਚੰਨ ਦੀ ਰੋਸ਼ਨੀ 'ਚ ਕਮੀ ਨਹੀਂ ਆਉਂਦੀ, ਇਹਨਾਂ ਹਰਾਮੀਆਂ ਦੇ ਭੌਂਕਣ ਨਾਲ ਅਲੀ ਦੀ ਇੱਜ਼ਤ 'ਚ ਕਿਵੇਂ ਕਮੀ ਆ ਸਕਦੀ? ਸਦਕੇ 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 ਭਾਈ, ਸਦਕੇ ਭਾਈ, ਸਦਕੇ ਭਾਈ, ਬਲਾਉਂਦੇ ਭਾਈ ਹੈ ਜੀ। ਬਸ ਇਤਨਾ ਪੜ੍ਹਨਾ ਹੈ। ਵਾਹ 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 ਵਾਹ, ਹੁਸੈਨ ਦਸ਼ਤ ਮੇ ਕਿਆ ਇਹਤਮਾਮ ਕਰਤਾ ਹੈ। ਮੈਂ ਖਰਬੂਜ਼ਾ ਖਰਬੂਜ਼ ਨੂੰ ਵੇਖ ਕੇ ਰੰਗ ਨਾ ਪੈਂਦਾ ਨਾ, ਮੇਰੇ ਦਿਲ ਬਣ ਗਿਆ ਮੈਂ ਆਪਣੇ ਉਸਤਾਦ ਦੀ ਚਾਰ ਸਤਰਾਂ ਪੜ੍ਹਨਾ ਚਾਹ। ਹੁਸੈਨ ਦਸ਼ਤ ਮੇ ਕਿਆ ਇਹਤਮਾਮ ਕਰਤਾ ਹੈ, ਕਜ਼ਾ ਕੋ ਆਪਣੀ ਗਲੀ ਕਾ ਗੁਲਾਮ ਕਰਤਾ ਹੈ। ਉਸੀ ਹੁਸੈਨ ਕੋ ਕਹਤੇ ਹੋ ਤੁਮ ਰਜ਼ੀ ਅੱਲਾਹ, ਜੋ ਆਪਣੇ ਹੁਰ ਕੋ ਅਲੈਹੇ ਸਲਾਮ ਕਰਤਾ ਹੈ। ਸਦਕੇ ਭਾਈ, ਸਦਕੇ ਭਾਈ, ਸਦਕੇ। ਬਸ ਭਾਈ, ਖਤਮ ਹੋ ਗਈ ਮੇਰੇ ਹਿੱਸੇ ਦੀ ਮਜਲਿਸ। ਅਰਮਾਨ ਇਸੇ ਗੱਲ ਦਾ, ਜਿਹਦੇ ਨੌਕਰ ਇਤਨੀ ਇੱਜ਼ਤ ਦੇ ਮਾਲਕ ਹੈ, ਸਲਾਰ ਵਹਿਣ ਵਾਲੀਆਂ ਉਹਦੀਆਂ ਦਹੀਆਂ ਬਾਜ਼ਾਰਾਂ 'ਚ ਰੁਲ ਕੇ ਮਰ ਗਈਆਂ। ਜਿਤਨੇ ਅਜ਼ਾਦਾਰ ਟੁਰ ਆਇਓ, ਮਾਂ ਹੁਸੈਨ ਦੀ ਤੁਹਾਨੂੰ ਕਿਸੇ ਦਾ ਮੁਹਤਾਜ ਨਾ ਕਰੇ। ਬਡੇਰ ਪੜ ਗਈਆਂ, ਥੋੜ੍ਹਾ ਪੜ੍ਹਨ ਆਈ ਬਾਈ, ਇਹ ਮੇਰਾ ਮਹਿਮਾਨ ਹੈ ਹੁਸੈਨ ਬਾਦਸ਼ਾਹ ਡੇਰ ਇੱਜ਼ਤ ਦੇ, ਉਸ ਬਸ ਇੰਤਜ਼ਾਰ ਮੁਕਾਵਾਂ। ਮੈਂ ਆਖਿਆ ਜਿਤਨੇ ਅਜ਼ਾਦਾਰ ਟੁਰ ਆਇਓ, ਮੁਸਲਮਾਨਾਂ ਅਲੀ ਦੀਆਂ ਦਹੀਆਂ ਨੂੰ ਬਹੁ ਮਾਰੇ ਹੈ। ਜੰਗ ਕਰਬਲਾ ਮੁੱਕਿਆ ਨਾ ਸਕਦੀ ਨਾ ਰਵਾਇਆ, ਕਿਉਂ ਆਖਿਆ ਮਜ਼ਾਦੀ ਸਾਹਿਬ ਤੇਰੀ ਦਾਦੀ ਦੇ ਜ਼ਿਕਰੇ, ਇਹ ਮਾਫ਼ੀ ਮੰਗ ਕੇ ਇੱਕ ਜੁਮਲਾ ਆਖਣਾ ਚਾਹੁੰਦਾ। ਜੰਗ ਕਰਬਲਾ ਮੁੱਕਿਆ ਨਾ ਜ਼ਬਾਰ ਸਾਹਿਬ, ਅਸਾਂ ਕਦੀ ਨਾ ਰਵਾਇਆ, ਕਿਉਂ? ਮਰਦਾਂ ਦਾ ਕੰਮ ਹੁੰਦਾ ਮੈਦਾਨ ਵੰਜਣਾ, ਸ਼ਹੀਦ ਹੋਣਾ ਜਾਂ ਗਾਜ਼ੀ ਬਣਨਾ, ਅਸਾਂ ਰੋਂਦੇ ਕਿਉਂ ਹੈ? ਅਰਮਾਨ ਇਸੇ ਗੱਲ ਦਾ, ਮੈਨੂੰ ਮਿੰਬਰ ਦੀ ਇੱਜ਼ਤ ਦੀ ਕਸਮ ਹੈ, ਸਲਾਰ ਵਾਲਿਆਂ ਨੂੰ ਡਰਦਾ ਖਲੋਤਾ, ਜੇ ਸਮਝਾ ਲਿਆ ਤਾਂ ਅੱਗੇ ਪੜ੍ਹਨ ਦੀ ਲੋੜ ਨਾ ਰਾਸੀ। ਮੈਂ ਆਖਿਆ ਰੋਂਦੇ ਕਿਉਂ ਹੈ? ਅਰਮਾਨ ਸਿਫਤਾਇਨ ਇਸੇ ਗੱਲ ਦਾ, ਜਿਹਨੂੰ ਹਵੇਲੀ 'ਚ ਮੌਤ ਆਵਣੀ ਆਈ ਨਾ, ਉਹ ਬਾਜ਼ਾਰ ਆ ਗਈ ਹੈ। ਸਦਕੇ ਸਦਕੇ ਸਦਕੇ, ਜਿਹੜਾ ਅਮੀਰ ਹੈ ਹਾਏ ਨਾ ਕਰੇ ਯਾਰ, ਜਿਹੜਾ ਆਜ਼ਾਦਾਰ ਬਣ ਕੇ ਬੈਠਾ ਆ ਰਾਤ ਲਿਆਏ ਕਰੇ। ਸਾਰਾ ਦਿਨ ਦੀ ਮਜਲਿਸ ਆਈ ਆ, ਸ਼ਾਮ ਹੋ ਗਈ ਹੈ, ਪਿੰਨਣ ਦਾ ਵੇਲਾ, ਝੋਲੀ ਫੈਲਾ ਬਹੁ। ਹੁਸੈਨ ਦੀ ਮਾਂ ਆਈ ਹੋਈ ਹੈ, 72 ਮਰਾ ਕੇ ਮਜਲਿਸ 'ਚ ਇੱਕ ਹਸਰਤ ਲੈ ਜਾਂਦੀ, ਵੰਜਾਂ ਮੋਮਨਾਂ ਦੇ ਆਂਸੂ ਜਮ੍ਹਾਂ ਕਰਾਂ ਜੋ ਹੁਸੈਨ ਦਾ ਮਰਹਮ ਬਣਨੇ, ਇਹ ਗਰਦ ਲੈ ਜਾਂਦੀ ਹੈ। ਵੇਖਾਂ ਤਾਂ ਸਹੀ ਕਿਹੜਾ ਆਜ਼ਾਦਾਰ ਕਿਹੜੇ ਰੰਗ 'ਚ ਮੈਨੂੰ ਅਕਬਰ ਦੇ ਮਕਾਨ ਦੇ ਬਣਾਇਆ ਹੈ। ਸੱਜੇ ਖੱਬੇ ਦਾ ਖਿਆਲ ਛੋੜ ਕੇ ਇੱਕ ਜੁਮਲਾ ਤੇਰੇ ਹਵਾਲੇ ਕਰਨਾ, ਜਿਤਨੇ ਆਜ਼ਾਦਾਰ ਹੋ ਸਰ ਚਵਿਆ, ਪਹਿਲੇ ਬੰਦੇ ਤੋਂ ਲੈ ਕੇ ਆਖਰੀ ਆਜ਼ਾਦਾਰ ਤਾਈਂ, ਜਿਹੜੇ ਜ਼ਵਾਰ ਉਹ ਗਵਾਈ ਦਿਵਿਆ, ਪੜ੍ਹਦਾ ਕੁਝ ਹੋਰ ਪਿਆ, ਬਸ ਦਿਲ ਇੰਜ ਬਣ ਗਿਆ। ਇੱਥਾਂ ਹੀ ਮੈਂ ਸੁਣ, ਕਰਬਲਾ 'ਚ ਘੱਟ ਤੋਂ ਘੱਟ ਸ਼ਹੀਦਾਂ ਦੀ ਤਾਦਾਦ ਹੈ 72, ਬਾਬਾ ਜੀ ਜ਼ਿਆਦਾ ਤੋਂ ਜ਼ਿਆਦਾ 144 ਸ਼ਹੀਦ ਹਨ, 144 ਚੁਣਾ 3 ਮਸਤੂਰਾਂ ਸ਼ਹੀਦ ਹਨ। ਪਹਿਲੀ ਵਾਰੀ ਪਿਆ ਗੁਨਾਹ ਦੀ ਉਹ ਬੰਦਾ ਮਾਫ਼ੀ ਮੰਗੇ ਜਿਹੜਾ ਅਗਲੀ ਸਤਰ 'ਤੇ ਆਏ ਨਹੀਂ ਕਰ ਸਕਦਾ। 141 ਮਰਦਾਂ 'ਚੋਂ
ਸਲਾਰਵਣ ਵਾਲਿਓ ਸਭ ਤੋਂ ਜ਼ਿਆਦਾ ਮੁਸਲਮਾਨਾਂ ਅੱਬਾਸ ਨੂੰ ਮਾਰਿਆ। ਸਦਕੇ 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 ਜਿਹੜੇ ਆਏ ਕਰ ਸਕਦੇ ਹੋ ਬਈ, ਮਾਂ ਹੁਸੈਨ ਦੀ ਇੱਜ਼ਤ ਦੇਵੇ, ਮਾਤਮੀਆਂ ਦਾਰਾਂ ਦੀ ਜ਼ਿੰਦਗੀਆਂ ਦਰਾਜ਼ ਹੋਵੇ, ਜਿਹੜੇ ਅੱਧ ਰਾਤ ਵੇਲੇ ਮਿੱਟੀਆਂ 'ਤੇ ਬਹਿ ਕੇ ਹਜੇ ਬੈਠੇ ਕਰਦੇ ਹੋ, ਸਭ ਤੋਂ ਜ਼ਿਆਦਾ ਮੁਸਲਮਾਨਾਂ ਅੱਬਾਸ ਨੂੰ ਮਾਰੇ ਹੈ। ਕਿਤਨਾ ਮਾਰੇ ਨੇ ਜ਼ਬਾਰ ਸਾਹਿਬ, ਮੇਰੀ ਜ਼ੁਬਾਨ 'ਚ ਤਾਕਤ ਨਹੀਂ, ਮੈਂ ਉਮਤੀ ਹਾਂ, ਸਾਦਾਤ ਤੋਂ ਮਾਫ਼ੀ ਮੰਗ ਕੇ, ਜਿਤਨੇ ਆਜ਼ਾਦਾਰ ਬਹੁਤ ਬੜੇ ਆਲਮ ਰੱਬਾਨੀ ਹੋ ਗੁਜ਼ਰੇ, ਅਲਾਮਾ ਮਹਿਦੀ ਬਹਿਰੁਲ ਅਲੂਮ, ਜ਼ਿੰਦਗੀ ਦੇ 20 ਸਾਲ ਨਾ ਜ਼ਰੀਏ ਅੱਬਾਸ 'ਚ ਗੁਜ਼ਾਰੇ ਨੇ। 7 ਜਾਂ 8 ਸਾਲ ਦਾ ਪੁੱਤਰ ਲੈ ਕੇ ਇੱਕ ਦੇ ਨਾ ਜ਼ਰੀਏ ਅੱਬਾਸ 'ਚ ਦਾਖਿਲ ਹੋਏ, 7 ਜਾਂ 8 ਸਾਲ ਦੇ ਸੈਯਦਾਦੇ ਦੀ ਮਾਰਫਤ ਤੈਨੂੰ ਸਮਝ ਆ ਗਈ, ਜਿੱਥੇ ਬਾਸੇ ਉੱਥਾਂ ਹੀ ਆਏ ਕਰੇ ਸੇ। ਉਸ ਦੀ ਪਈ ਹੈ ਨਾ ਜਨਾਬੇ ਅੱਬਾਸ ਦੀ ਕਬਰ 'ਤੇ ਨਿਗਾਹ, ਬਿਲਾ ਤਸ਼ਵੀ ਹੱਥ ਜੁੜ ਗਏ, ਪਿਓ ਦੇ ਸਾਹਮਣੇ ਵੇਖ ਕਹਿੰਦਾ, ਹੈ ਬਾਬਾ ਮੈਂ ਤੁਹਾਡੀ ਜ਼ੁਬਾਨ ਹੀ ਸੁਣਿਆ ਜੋ ਇਸ ਮੌਲਾ ਦਾ ਕੱਦ ਇਤਨਾ ਵੱਡਾ ਹੈ, ਜੋ ਮੌਲਾ ਘੋੜੇ 'ਤੇ ਸਵਾਰ ਹੋਵੇ ਨਾ ਤਾਂ ਪੈਰ ਜ਼ਮੀਨ 'ਤੇ ਖੱਤ ਦਿੰਦੇ ਹਨ। ਅਦਾ ਆ ਬਚੜਾ ਸੱਚ ਸੁਣਿਆ ਹੀ, ਹੱਥ ਜੋੜ ਗਿਆ ਤਾਂ ਬਾਬਾ ਨਸਾ ਤਾਂ ਸਹੀ, ਜਿਹਦਾ ਕੱਦ ਇਤਨਾ ਵੱਡਾ ਹੈ ਉਹਦੀ ਕਬਰ ਇਤਨੀ ਛੋਟੀ ਕਿਉਂ ਹੈ। ਸਦਕੇ ਸਦਕੇ ਜਿਹੜਾ ਅੱਬਾਸ ਦਾ ਮੁਰੀਦ ਹੈ ਕਰੇ ਬਈ, ਬਲੋ ਨੇ ਹੈ ਕਰਨ ਵਾਲੇ, ਕਬਰ ਇਤਨੀ ਛੋਟੀ ਕਿਉਂ ਹੈ। ਅਲਾਮੇ ਅਮਾ ਮਲਾਇਆ ਰਾਜ ਰੁੰਡਾ ਮਾਤਮ ਕਰਕੇ ਪੁੱਤਰ ਨੂੰ ਹਾਂ ਨਾਲ ਲਾ ਕੇ ਹੌਲੇ ਹੌਲੇ ਦਾ ਰੁਆ ਨਹੀਂ, ਇਹ ਜਿੱਦਾਂ ਜ਼ੀਨ ਛੋੜੀਅਸ ਨਾ ਇਹਦੇ ਬਾਜ਼ੂ ਨਾਲ ਕੋਈ ਨੈਣ, ਮੁਸਲਮਾਨਾਂ ਨੂੰ ਇਤਨਾ ਮਾਰਿਆ ਹੈ, ਜਿਤਨਾ ਸਜਾਦ ਨੂੰ ਮਿਲਦਾ ਗਈ ਹੈ ਉਤਨਾ ਦਫਨ ਹੋ ਗਈ ਹੈ। ਸਦਕੇ ਬਾਈ ਸਦਕੇ ਬਾਈ, ਸਭ ਤੋਂ ਜ਼ਿਆਦਾ ਅੱਬਾਸ ਨੂੰ ਮਾਰਿਆ। ਡਰਦਾ ਖਲੋ ਤੰਗਲਾ ਜੁਮਲਾ ਇਤਨਾ ਔਖਾ ਹੈ, ਮੈਂ ਪੜ੍ਹ ਸਕਾਂ ਕਿਵੇਂ ਅਤੇ ਤੂੰ ਸੁਣ ਸਕਾਂ ਕਿਵੇਂ। ਮਰਦਾਂ 'ਚੋਂ ਸਭ ਤੋਂ ਜ਼ਿਆਦਾ ਅੱਬਾਸ ਨੂੰ ਮਾਰੇ ਨੇ। 120 ਮਸਤੂਰਾਂ ਹਨ ਜਿਹੜੀਆਂ ਕਰਬਲਾ 'ਚ ਸ਼ਾਮ ਗਈਆਂ ਨੇ। ਇਹ ਜੁਮਲਾ ਆਪਣੀਆਂ ਮਾਵਾਂ ਭੈਣਾਂ ਸੈਣੀ ਦੇ ਹਿੱਸੇ ਵਾਸਤੇ ਪੜ੍ਹਨਾ ਚਾਹੁੰਦਾ। 120 ਬੀਬੀਆਂ 'ਚੋਂ ਨਾ ਸਲਾਰ ਵਣਾਂ ਲਓ ਮਾਫ਼ੀ ਦੇਵੇ, ਤੁਹਾਡੇ ਮਿਜ਼ਾਜ ਤੋਂ ਔਖਾ ਜੁਮਲਾ ਪੜ੍ਹਦਾ ਪਿਆ। 120 ਬੀਬੀਆਂ 'ਚੋਂ ਸਭ ਤੋਂ ਜ਼ਿਆਦਾ ਮੁਸਲਮਾਨਾਂ ਆਉਣ ਦੀ ਮਾਂ ਨੂੰ ਮਾਰਿਆ। ਬਲੋਵਨੇ ਬਲੋਵਨੇ ਜਿਹੜੇ ਹੈ ਬੈਠੇ ਕਰਦੇ ਹੋ, ਮੈਂ ਕਿਹਾ ਸਭ ਤੋਂ ਜ਼ਿਆਦਾ ਆਉਣ ਦੀ ਮਾਂ। ਇਹੋ ਫਰਕ ਤੈਨੂੰ ਸਮਝ ਆ ਗਈ ਹੈ ਨਾ, ਮਿੰਬਰ ਦੀ ਕਸਮ, ਜਿੱਥੇ ਬਾਸੇ ਉੱਥੇ ਹੀ ਦੁਆਈ ਕਰੇ ਸੇ, ਹਾਈ ਕਰੇ ਸੇ। ਮੈਂ ਕਿਹਾ ਅੱਬਾਸ ਨੂੰ ਮਰਦਾਂ 'ਚੋਂ ਢੇਰ ਮਾਰਿਆ ਨੇ, ਮਸਤੂਰਾਂ 'ਚੋਂ ਆਉਣ ਦੀ ਮਾਂ ਨੂੰ ਜ਼ਿਆਦਾ ਮਾਰਿਆ ਨੇ। ਸਲਾਰ ਵਣ ਵਾਲਿਓ ਫਰਕ ਬੜਾਈ, ਅੱਬਾਸ ਦੇ ਹੱਥ ਕੱਟ ਕੇ ਮਾਰਿਆ ਨੇ, ਬਹਿਣ ਦੇ ਬੰਨ ਕੇ ਮਾਰਿਆ ਨੇ। ਅੱਬਾਸ ਨੂੰ 1 ਜਾਹ 'ਤੇ ਮਾਰਿਆ ਨੇ, ਬਹਿਣ ਨੂੰ 72 ਬਾਜ਼ਾਰਾਂ 'ਚ ਮਾਰਿਆ ਨੇ। ਸਦਕੇ ਬਈ ਸਦਕੇ ਬਈ, ਬਾਨੀ ਮਜਲਿਸ ਬਾਈ ਅਸਦ ਅੱਬਾਸ, ਮੌਲਾ ਢੇਰ ਇੱਜ਼ਤ ਬਖਤ ਦੇਵੇ। ਬਸ ਬਈ ਖਤਮ ਹੋ ਗਈ ਮੇਰੇ ਹਿੱਸੇ ਦੀ ਮਜਲਿਸ। ਮੈਂ ਕਿਹਾ ਮਰਦਾਂ 'ਚੋਂ ਅੱਬਾਸ ਨੂੰ, ਮਸਤੂਰਾਂ 'ਚੋਂ ਆਉਣ ਦੀ ਮਾਂ ਨੂੰ। ਜੁਮਲਾ ਜ਼ਮਰਦ ਬਹੁ ਔਖਾ ਹੈ, ਇਸੇ 'ਤੇ ਮੇਰੇ ਹਿੱਸੇ ਦੀ ਮਜਲਸਾਂ ਮੁੱਕ ਗਈਆਂ। ਸ਼ੀਆ ਹੈ ਨ ਕਰੇ ਤਾਂ ਕੌਣ ਹੈ ਕਰੇ। ਮੈਂ ਕਿਹਾ ਮਰਦਾਂ 'ਚੋਂ ਅੱਬਾਸ ਨੂੰ, ਮਸਤੂਰਾਂ 'ਚੋਂ ਆਉਣ ਦੀ ਮਾਂ ਨੂੰ। ਅੱਬਾਸ ਦੇ ਹੱਥ ਕੱਟ ਕੇ ਅਸਕਰੀ ਬਾਈ, ਬਹਿਣ ਦੇ ਹੱਥ ਬੰਨ ਕੇ। ਸ਼ੀਆ ਨ ਰੋਵੇ ਤਾਂ ਕੌਣ ਹੈ ਕਰੇ। ਮੈਂ ਆਦਰਾਂ ਨਾ ਅੱਬਾਸ ਨੂੰ ਜਿਤਨਾ ਹੀ ਮਾਰਿਆ ਨੇ, ਚਲੋ ਹੁਸੈਨ ਛੁੜਾਇਆ ਤਾਂ ਹੈ ਨਾ। ਮੈਨੂੰ ਮਿੰਬਰ ਦੀ ਕਸਮ ਹੈ, 72 ਬਾਜ਼ਾਰਾਂ 'ਚ ਅਲੀ ਦੀ ਧੀ ਨੂੰ ਇੰਝ ਮਾਰਿਆ ਨੇ ਆਦਰ, ਰਜ ਰਜ ਮਾਰੋ ਇਹਦੇ ਛੁੜਾਵਣ ਵਾਲਾ ਕੋਈ ਨਹੀਂ। ਜਿਹੜੇ ਵੇਲੇ ਪੱਥਰ ਮਾਰੇ ਨਾ ਆਦਿਆਈ ਮੇਰਾ ਅੱਲਾ, ਮੈਂ ਵੱਡੀ ਗਰੀਬ। ਸਦਕੇ ਬਈ ਸਦਕੇ ਬਈ ਸਦਕੇ ਬਈ, ਭਲੋ ਵੇ ਬਈ, ਕਿਤਨਾ ਮਾਰੇ ਨੇ, ਜ਼ੁਬਾਨ 'ਚ ਤਾਕਤ ਨਹੀਂ। ਜਦੋਂ ਟੁਰੀ ਹੈ ਨਾ ਬਿਰਾ ਨਾਲ ਵਿਦਾ ਕਰਕੇ, ਬਿਰਾ ਦੀ ਲਾਸ਼ ਹੈ 9 ਹਿੱਸਿਆਂ 'ਚ। ਮੈਂ ਜਲਦੀ ਕਰ ਗਿਆ, ਮੈਂ ਕਿਹਾ ਬਿਰਾ ਦੀ ਲਾਸ਼ ਹੈ 9 ਹਿੱਸਿਆਂ 'ਚ ਅਤੇ ਬਹਿਣ ਦੇ ਹੱਥ ਹੈ ਇੰਜ। ਮੇਰਾ ਤੇਰੇ 'ਤੇ ਸਵਾਲ ਹੈ, ਹੁਸੈਨ ਦਾ ਜ਼ਾਕਿਰਾ ਮਹਿਮਾਨ ਨਾ ਕੋਈ ਘਰ ਨਹੀਂ ਜਨ ਮੌਤ ਨਹੀਂ ਰਵਾਇਆ। ਅਮੀਰ ਜਨਾਜ਼ੇ ਬਾਬਾ ਜੀ ਘਰ ਉੱਠ ਕੇ ਡਿੱਠੇ ਨੇ, ਗਰੀਬ ਜਨਾਜ਼ੇ ਘਰ ਉੱਠ ਕੇ ਡਿੱਠੇ ਨੇ। ਹੁਸੈਨ ਦਾ ਜ਼ਾਕਿਰਾ 'ਤੇ ਹੱਥ ਜੋੜੀ ਖਲਾਂ ਹੈ ਇਤਨੀ ਕਰੇ, ਜਿਹੜੀ ਸ਼ਾਮ 'ਚੋਂ ਆਈ ਹੈ ਰਾਜ਼ੀ ਜਾਵੀ। ਅੱਲਾਹ ਦੀ ਕਾਇਨਾਤ 'ਚ ਸਲਾਰ ਵੈਣ ਵਾਲਿਓ ਕੋਈ ਇੱਕ ਘਰ ਐਸਾ ਵਿਖਾਓ ਜਿਸ ਘਰ ਬਿਰਾ ਦਾ ਮਈਅਤ ਹੋਵੇ ਅਤੇ ਭੈਣਾਂ ਦੇ ਹੱਥ ਇੰਜ ਹੋਵੇ। ਇਸ ਰੰਗ ਨਾਲ ਆਈਏ ਬਿਰਾ ਦੀ ਲਾਸ਼ 'ਤੇ, ਬਿਰਾ ਨਹੀਂ ਬਿਰਾਵਾਂ ਦੀਆਂ ਲਾਸ਼ਾਂ 'ਤੇ। ਤੀਰ ਪੱਥਰ ਤਲਵਾਰ ਅਲੀ ਦੀਦੀ ਉਲ ਅਮਰ ਦੀਦੀ ਆਈ, ਹੱਥ ਇੰਜ ਹਨ। ਹੁਕਮ ਦਿੱਤਾ, ਬਿਰਾ ਦਾ ਸੀਨਾ ਜ਼ਾਹਿਰ ਹੋਇਆ, ਬਿਰਾ ਦੇ ਸੀਨੇ 'ਤੇ ਆਪਣੀ ਪੇਸ਼ਾਨੀ ਰੱਖੀ।
ਹੌਲੇ ਹੌਲੇ ਆ ਦੀਏ ਜਵਾਬ ਦੇ ਅਕਬਰ ਦਬਾ ਬਾ ਤੂੰ ਏ ਜਿਹਦੇ ਜੰਨਤ ਚ ਜੋੜੇ ਆਉਂਦੇ ਹਨ ਉਹ ਹੁਸੈਨ ਤੂੰ ਏ ਕੱਪੀਆਂ ਜਾਂ ਰੱਗਾਂ ਚੋਂ ਆਵਾਜ਼ ਆਏ ਇੱਕ ਸਵਾਲ ਬਿਰਾਈ ਪੁੱਛਦਾ ਹੀ ਦਸਾ ਜਾਂਦਾ ਬਾਬੇ ਤੂੰ ਪਰਦਾ ਉਹ ਜ਼ੈਨਬ ਤੂੰ ਹੈ ਸਦਕੇ ਬਈ ਭਲੋ ਵੇ ਹਾਏ ਕਰਨ ਵਾਲੇ ਮਿੰਬਰ ਦੀ ਕਸਮ ਹੈ ਬਸ ਖਤਮ ਹੋ ਗਈ ਮੇਰੇ ਹਿੱਸੇ ਦੀ ਮਜਲਿਸ ਜਿਤਨੇ ਅਜ਼ਾਦਾਰ ਹੋ ਜ਼ਾਕਰ ਤਾਂ ਤੁਸੀਂ ਸੁਣਿਆ ਇੱਕ ਵੈਣ ਕੀਤਸ ਜਾਂ ਨੌ ਵੈਣ ਕੀਤਸ ਮੈਂ ਕਿਸੇ ਦੀ ਤਰਦੀਦ ਨਹੀਂ ਕਰ ਸਕਦਾ ਮੇਰੇ 'ਚ ਜ਼ਰੂਰਤ ਨਹੀਂ ਮੈਂ ਤਾਂ ਇੰਜ ਪੜ੍ਹਦਾ ਰਹਿੰਦਾ ਬਸ ਇਤਨੀ ਦੇਰ ਬਾਬਾ ਹਸਨ ਸ਼ਾਹ ਜੀ ਬਹਿਣੀ ਭੇਰਾਵਾਂ ਦੀਆਂ ਲਾਸ਼ਾਂ ਤੇ ਰੁਣੀਆਂ ਜਿੱਦਾਂ ਲਾਸ਼ਾਂ ਛੋੜੀਆਂ ਨੇ ਜਿਹੜੀ ਹਾਲਤ ਭੇਰਾਵਾਂ ਦੀ ਆਈ ਉਹ ਬਹਿਣੀ ਦੀ ਹੋ ਗਈ ਹੈ ਸਦਕੇ ਬਈ ਸਦਕੇ ਬਈ ਸਦਕੇ ਬਈ ਭਲੋ ਵੇ ਜਿਹਨੇ ਇਹਨਾਂ ਸੱਤਰ ਤੇ ਜਿਹਨੇ ਹਾਈ ਕੀਤੀ ਜਿਹੜੀ ਹਾਲਤ ਭੇਰਾਵਾਂ ਦੀ ਆਈ ਉਹ ਬਹਿਣਾਂ ਦੀ ਹੋ ਗਈ ਬਸ ਮਾਮਲਾਂ 'ਤੇ ਸਵਾਰ ਹੋ ਗਈਆਂ ਬਾਹਰਾ ਮੁਹਰਮ ਆਈ ਜਿੱਦਾਂ ਕੂਫੇ ਦੇ ਸਦਰ ਦਰਵਾਜ਼ੇ 'ਤੇ ਅਲੀ ਦੀ ਦੀ ਦਾ ਕਾਫਲਾ ਹੈ ਮੈਂ ਛੋੜ ਦਿੱਤਾ ਸਾਰਾ ਮਜ਼ਮੂਨ ਹੁਸੈਨ ਦੇ ਵਕੀਲ ਦੀ ਸ਼ਹਾਦਤ ਕਦਾਂ ਹੈ ਬੋਲੋ ਜਿਹੜੇ ਅਜ਼ਾਦਾਰ ਹੋ ਨੌ ਜ਼ਿਲ ਹਜਰ ਨੂੰ ਅਲੀ ਦੀ ਧੀ ਕੂਫੇ ਕਦਾਂ ਆਈਏ ਬਾਰਾਂ ਮੁਹਰਮ ਜ਼ਮੁਰਦ ਸ਼ੀ ਹੋਵੇ ਤਾਂ ਉਹਦਾ ਹੱਥ ਕਬਰੇ ਹੁਸੈਨ 'ਤੇ ਨਾ ਆਵੇ ਮੇਰਾ ਦਿਲ ਹੀ ਨਹੀਂ ਮੰਨਦਾ ਮਿੰਬਰ ਦੀ ਕਸਮ ਹੈ ਬਾਰਾਂ ਮੁਹਰਮ ਨੂੰ ਜਦੋਂ ਅਲੀ ਦੀ ਧੀ ਦਾ ਕਾਫਲਾ ਕੂਫਾ ਦੇ ਸਦਰ ਦਰਵਾਜ਼ੇ 'ਤੇ ਆਇਆ ਨਾ ਬੀਬੀ ਦੀ ਨਿਗਾਹ ਪਈ ਹੈ ਮੁਸਲਮਾਨਾਂ ਇੱਕ ਲਾਸ਼ ਉਲਟੀ ਲਟਕਾਈ ਹੋਈ ਆਈ ਬੇਬਸ ਸਜਾਦ ਰਵੇਕ ਕਹਦੀ ਸਜਾਦ ਮੈਂ ਭੁੱਲਦੀ ਹਾਂ ਜਾਂ ਮੇਰਾ ਬਿਰਾ ਮੁਸਲਿਮ ਹੈ ਇਮਾਮ ਦੀ ਰੱਦ ਵੱਧ ਗਈ ਹੈ ਫਰਮਾਇਆ ਨੰਮਾ ਹੇ ਦੱਜਾ ਜਾ ਮੁਸਲਿਮ ਅਲੀ ਦੀ ਧੀ ਜਿਹਾ ਸਵਾਲ ਕੀਤਾ ਜੋ ਕੂਫੇ ਦੀ ਜ਼ਮੀਨ ਹੀ ਹਲ ਗਈ ਹੈ ਬੀਬੀ ਰੋਕ ਗਿਆ ਦੀ ਹੈ ਸਜਾਦ ਕੂਫੇ 'ਚ ਲਾਸ਼ਾਂ ਦਫਨ ਨਹੀਂ ਹੁੰਦੀਆਂ ਮੈਨੂੰ ਆ ਕਿਹਾ ਦਿਨ ਸਜਾਦ ਇਮਾਮ ਫਰਮਾਇਆ ਰਵਾ ਨਹੀਂ ਕੂਫੇ 'ਚ ਲਾਸ਼ਾਂ ਦਫਨ ਹੁੰਦੀਆਂ ਹਨ ਉਹਨਾਂ ਦੀਆਂ ਜਿਨ੍ਹਾਂ ਦਾ ਕੋਈ ਵਾਰਿਸ ਹੋਵੇ ਜਿਨ੍ਹਾਂ ਦਾ ਵਾਰਿਸ ਨਾ ਹੋਵੇ ਮੁਸਲਮਾਨ ਰੱਸੀ ਪਾ ਕੇ ਗਦੀ ਉਸ ਬਾਜ਼ਾਰ ਅਲਹਮਦੁਲਿਲਾ ਬਈ ਮੇਰੇ ਹਿੱਸੇ ਦੇ ਸੋਹਣੇ ਆਸੂ ਆ ਗਏ ਔਖਾ ਬਾਜ਼ਾਰ ਨਿਭਾਇਆ ਨੇ ਮੈਂ ਆਖਿਆ ਔਖਾ ਬਾਜ਼ਾਰ ਨਿਭਾਇਆ ਨੇ ਦਰਬਾਰ ਆ ਖੜੀ ਹੈ ਜਿੱਥੋਂ ਮਜਲੇ ਸ਼ੁਰੂ ਕੀਤੇ ਉੱਥਾਂ ਹੀ ਮੁੱਕੇ ਅੰਦਰ ਪਈਆਂ ਜਿਤਨੇ ਆਜ਼ਾਦਾਰ ਟੁਰ ਰਹੇ ਹੋ ਇਹ ਉਹ ਦਰਬਾਰ ਹੈ ਜਿੱਥੇ ਮੀਸਮ ਨੂੰ ਪੇਸ਼ ਕੀਤਾ ਨੇ ਉਸ ਦਰਬਾਰ 1100 1200 ਜਾਂ 1600 ਕੁਰਸੀ ਲੱਗੀ ਹੋਈ ਹੈ ਅਦਬ ਦਾ ਜੁਮਲਾ ਜੇ ਹਾਏ ਕਰ ਸਕੋ ਤਾਂ ਮੈਂ ਤਾਂ ਹਰ ਮੈਂਬਰ 'ਤੇ ਇੰਜ ਪੜਦਾ ਰਹਿੰਦਾ ਗੁਲਾਮਾਂ ਦੀ ਔਲਾਦ ਕੁਰਸੀਆਂ 'ਤੇ ਆਈ ਅਰਸ਼ ਦੇ ਮਾਲਕ ਮਿੱਟੀਆਂ 'ਤੇ ਆਏ ਨਾ ਮੁਨਾਸਿਬ ਮਕਾਮ 'ਤੇ ਆਈ ਸਰ ਹੁਸੈਨ ਬਾਦਸ਼ਾਹ ਦਾ ਇਹ ਕਮੀ ਨਾ ਸਰ ਨਾਲ ਬੇਅਦਬੀ ਬੈਠਕ ਰਹਿੰਦਾ ਯਾਦ ਅੱਜ ਕੁਛ ਸ਼ੀਆ ਹੋਇਆ ਜਿਹੜਾ ਦਰਬਾਰ 'ਚ ਹੋਵੇ ਆ ਮੈਂ ਉਹਦੇ ਪੀਰਾਂ 'ਤੇ ਜ਼ੁਲਮ ਕਰਾਂ ਹਾਂ ਉਹ ਰੋਵੇ ਹਾਂ ਮੈਨੂੰ ਬੜੀ ਖੁਸ਼ੀ ਹੋਵੇ ਆ ਸਲਾਰ ਵਹਿਣ ਵਾਲਿਓ ਇੱਕ ਸਿਪਾਹੀ ਅੱਗੇ ਵਧਿਆ ਮੁਖਤਾਰ ਤੇਰੇ ਜ਼ਿੰਦਾਨ 'ਚ ਕਹਿ ਦੇ ਮੁਖਤਾਰ ਤੂੰ ਵੱਡਾ ਸ਼ੀਆ ਤਾਂ ਹੋਰ ਕੋਈ ਨਹੀਂ ਇਮਾਮ ਸਾਦਿਕ ਤੂੰ ਕਹਿ ਬੰਦੇ ਪੁੱਛਿਆ ਮੌਲਾ ਕਿਵੇਂ ਰੋਵਣਾ ਚਾਹੀਦਾ ਤੁਹਾਡੀ ਦਾਦੀ ਦੇ ਗਮ 'ਚ ਮੌਲਾ ਫਰਮਾਉਂਦੇ ਨੇ ਸ਼ੀਆ ਨੂੰ ਸਬਬ ਬਣਾਉਣੇ ਚਾਹੀਦੇ ਮੌਲਾ ਕੀ ਸਬਬ ਬਣਾਵੇ ਮੌਲਾ ਫਰਮਾਉਂਦੇ ਜਿੱਦਾਂ ਘਰ ਵੰਜੇ ਨਾ ਜਵਾਨ ਪੁੱਤਰ ਵੇਖੇ ਤਾਂ ਅਕਬਰ ਨੂੰ ਰੋਵੇ ਦੀਦ ਸਰ ਤੇ ਬੁਰਕ ਵੇਖੇ ਤੇ ਸਾਡੀ ਦਾਦੀ ਜ਼ੈਨਬ ਨੂੰ ਰੋਵੇ ਇਹਦਾ ਦਲਿਓ ਮੁਖਤਾਰ ਕੜੀਆਂ ਤੇ ਮੱਥਾ ਲਾਈ ਬੈਠੇ ਜਿਹੜੇ ਅਜ਼ਾਦਾਰ ਜਾਣਦੇ ਨੇ ਜਿਹੜੇ ਨਹੀਂ ਜਾਣਦੇ ਮੁਖਤਾਰ ਉਹ ਜਿਹਨੂੰ ਮੀਸਮ ਤਮਾਰ ਇੱਥਾਂ ਹੀ ਜ਼ਿੰਦਾਨ 'ਚ ਦੱਸਿਆ ਹਾ ਬੁੱਲੇ ਨਹੀਂ ਬਾਹਰਾ ਮੁਹਰਮ ਹੋਸੀਆ ਤੈਨੂੰ ਅਕਬਰ ਦੇ ਬਾਬੇ ਦੀ ਜ਼ਿਆਰਤ ਹੋਸੀ ਇਹ ਜ਼ਾਨੂਆਂ ਤੇ ਮੱਥਾ ਲਾਈ ਬੈਠੇ ਇਹ ਗੱਲ ਬੈਠਾ ਸੋਚਿੰਦੇ ਬਾਬਾ ਜੀ ਸਿਪਾਹੀ ਟੁਰ ਪਏ ਇਤਨੀ ਹਾਏ ਕਰੇ ਤੇਰੀ ਹਾਏ ਦਾ ਨਾਲ ਨਾਲ ਆਜ਼ਾਦਾਰ ਗਵਾਹ ਬਣ ਜਾਵੇ ਤੇਰਾ ਮੇਰਾ ਜ਼ਰੀਆ ਨਿਜਾਤ ਹੋ ਜਾ ਸੀ ਸਲਾਰ ਵੇੜਾ ਲਿਓ ਸਿਪਾਹੀ ਅੱਗੇ ਵਧਿਆ ਮੁਖਤਾਰ ਦੇ ਪਾਸੇ ਵੇਖ ਕੇ ਆਦਾ ਹੈ ਮੁਖਤਾਰ ਮੇਰਾ ਸਲਾਮ ਹੋਵੀ ਇਹ ਆਦਾ ਮੇਰਾ ਹੀ ਸਲਾਮ ਹੋਵੀ ਕਿਵੇਂ ਆਇਆ ਹੈ ਤੈਨੂੰ ਬਾਦਸ਼ਾਹ ਦਰਬਾਰ 'ਚ ਯਾਦ ਕੀਤਾ
ਸਲਾਰ ਵੈਣਾ ਲਿਓ ਕਣੀਆਂ ਗੁੰਜੇਂਦਾ ਆਇਆ ਏ ਟੁਰਦਾ ਆਇਆ ਇੱਕ ਕਦਮ ਜਾਵੇ ਆਵਦਾ ਅਸਮਾਨ ਦਰ ਵੇਖਿਆ ਵਾਤ ਦੋਏ ਬਾਈ ਸਰ ਤੇਰਾ ਗਿਆ ਦਾਈ ਮੇਰਾ ਅੱਲਾ ਉਸ ਮਿਲਣਾ ਹੀ ਆ ਜਾਈ ਮੇਰਾ ਅੱਲਾ ਕਿਵੇਂ ਹੋ ਸਕਦਾ ਏ ਜਾਂਦਾ ਬੋਲਣ ਕੁਰਾਨ ਬਣਦਾ ਹੋਵੇ ਉਹਦਾ ਵਾਅਦਾ ਗਲਤ ਨਹੀਂ ਆਉਂਦਾ ਇਹ ਗੱਲਾਂ ਕਰੇਂਦਾ ਆਇਆ ਦਰਬਾਰ ਦਾ ਦਰਵਾਜ਼ਾ ਆਇਆ ਰਸ਼ ਢੇਰ ਆਈ ਆ ਭਾਈ ਜਾਨ ਨਿਗਾਹ ਪੈ ਗਈ ਇੱਕ ਬਏ ਦਾ ਮੋਢਾ ਹਲਾ ਗਿਆ ਦਿਨ ਯਾਰ ਰਸਤਾ ਦੇ ਉਹ ਮੁਖਤਾਰ ਆ ਗਈ ਆਇਆ ਮੁਖਤਾਰ ਦੀਆਂ ਮਾਂ ਦਾ ਐਲਾਨ ਹਰ ਕੈ ਸੁਣਿਆ ਜਿਵੇਂ ਅਲੀ ਦੀਆਂ ਧੀਆਂ ਸੁਣਿਆ ਇੰਜ ਗਏ ਨਹੀਂ ਸੁਣਿਆ ਦਾਈਆ ਦੀ ਬਾਰਿਸ਼ ਕੋਈ ਨਾ ਬਦਲ ਕੋਈ ਨਾ ਮੇਰੀ ਕੰਡ ਪਾਣੀ ਨਾਲ ਪੁੱਸ ਗਈ ਏ ਦਾਈਆ ਦੀ ਬੱਜੜਾ ਰੋਂਦੀ ਕਿਉਂ ਐ ਆਦੀ ਮੰਗ ਦੁਆ ਛਲ ਮੈਂ ਮਰ ਜਾਵਾ ਹਾਂ ਬੱਜੜਾ ਮੌਤ ਮੰਗਣੀ ਆਈਆ ਉਸ ਵੇਲੇ ਮੰਗਿਆ ਜਦੋਂ ਦਾ ਮੁਹਰਮ ਆਈ ਅਕਬਰ ਦੁਦੀਨ ਛੁੱਟੀ ਆਈ ਉਸ ਵੇਲੇ ਮੌਤ ਮੰਗਿਆ ਜਦੋਂ ਕਾਸਿਮ ਜਿੰਦਾ ਗੋਲੇ ਭੱਜ ਗਿਆ ਅਜ਼ਾਦਾਰ ਕਿਹੜਾ ਯਾਰ ਜਿਹੜਾ ਅਜਾ ਤਾਈ ਹੈ ਨਹੀਂ ਕਰ ਸਕਿਆ ਦਾਈ ਦੀ ਆਵਾਜ਼ ਆਉਂਦੀ ਮੌਤ ਮੰਗਣੀ ਆਈ ਆ ਜਿਹੜੇ ਵੇਲੇ ਬਾਜ਼ਾਰ ਆਈਏ ਉਸ ਵੇਲੇ ਮੰਗੀ ਹੋਈ ਆ ਹੁਣ ਤਾਂ ਮੇਰੀ ਕੰਡ ਦਾ ਪਰਦਾ ਬਣਾਇਆ ਹੋਈ ਹੁਣ ਮੌਤ ਕਿਉਂ ਮੰਗਦੀ ਹੈ ਬੀਬੀ ਆ ਦੇ ਕਿਵੇਂ ਮੌਤ ਨਾ ਮੰਗਾ ਮੇਰਾ ਫਿਰਾ ਆ ਗਈ ਆ ਮੇਰੀ ਚਾਦਰ ਕੋਈ ਨਹੀਂ ਅੰਮਾ ਮੈਂ ਅਲੀ ਦੀਦੀਆ ਮਾਂ ਮੈਂ ਲੁੱਟੀ ਗਈ ਮੈਂ ਵੱਡੀ ਪਰਦਾਦਾਰ ਵਾਹ ਵਾਹ ਭਲੋ ਵੀ ਜਿਹੜੇ ਹਾਏ ਬੈਠੇ ਕਰੇ ਖਤਮ ਹੋ ਗਈ ਮੇਰੇ ਹਿੱਸੇ ਦੀ ਮਜਲਿਸ ਮੁਖਤਾਰ ਤਖ ਦੇ ਸਾਹਮਣੇ ਆ ਖੜਈ ਮੁਖਤਾਰ ਸਲਾਮ ਨਹੀਂ ਕੀਤਾ ਏ ਖੁਸ਼ਾਮਦੀਆ ਦਾ ਹੈ ਮੁਖਤਾਰ ਤੇ ਅਮੀਰ ਦਾ ਸਲਾਮ ਹੀ ਨਹੀਂ ਕੀਤਾ ਮੁਖਤਾਰ ਦੀ ਆਵਾਜ਼ ਆਉਂਦੀ ਉਹ ਜ਼ਾਲਿਮਾ ਏ ਤੇਰਾ ਅਮੀਰ ਉਹ ਸੀ ਮੇਰਾ ਅਮੀਰ ਹੁਸੈਨ ਆਦਾ ਕਿਉਂ ਛੱਡਿਆ ਆਦਾ ਬਾਦਸ਼ਾਹਾਂ ਦਾ ਦਸਤੂਰ ਏ ਜਦੋਂ ਹੀ ਖੁਸ਼ੀਆਂ ਮਿਲਦੀਆਂ ਹਨ ਉਹ ਕੈਦੀਆਂ ਆਜ ਕਮੀ ਕਰੇ ਦਿਨ ਯਾ ਆਜ਼ਾਦ ਕਰ ਛੁੜੇ ਦਿਨ ਮੰਗ ਕੇ ਦੇਵਾਂ ਮੁਖਤਾਰਾ ਦਾ ਜ਼ਰੂਰ ਦੇਵਣਾ ਚਾਹੁੰਦਾ ਹੈ ਇੱਕ ਦਸਤਾ ਫੌਜ ਦਾ ਦੇ ਤ੍ਰਾਏ ਦਿਨ ਦੀ ਮੋਹਲਤ ਰੇ ਆਦਾ ਕਿਤੇ ਵਹਿੰਦਾ ਆਦਾ ਸੁਣਿਆ ਹੈ ਅਕਬਰ ਦਾ ਬਾਬਾ ਕਰਬਲਾ ਹੋਇਆ ਹੈ ਉਸ ਅਕਬਰ ਨੂੰ ਸਿਹਰੇ ਪਾਵਲੇ ਨਮੈ ਜੋ ਉਹਨਾਂ ਦਾ ਨੌਕਰ ਮਯੂ ਦੀ ਸ਼ਾਦੀ ਦਵੈਂਦਾ ਆਦਾ ਹੁਸੈਨ ਨੂੰ ਮਿਲਣਾ ਹੀ ਦੂਰ ਨਵਾਜ ਮੈਂ ਥਾਈ ਮਿਲਦਾ ਸਲਾਰ ਵੈਣਾ ਲਿਆ ਨਾ ਮੁਨਾਸਬ ਮਕਾਮ ਤੂੰ ਸਰ ਜਾਂਦਾ ਇੰਨੇ ਵਧਾ ਗਿਆ ਦਾ ਸੁਣਾੜੀ ਉਹ ਹੁਸੈਨ ਜਿਹੜਾ ਬੰਦਾ ਹੈ ਨਹੀਂ ਕਰ ਸਕਿਆ ਜਾਂ ਮੁਖਤਾਰ ਨਹੀਂ ਬੋਲਾ ਜਾਂ ਕੱਪੇ ਹੋਏ ਲਬ ਹਲ ਗਏ ਹੌਲੇ ਹੌਲੇ ਆਵਾਜ਼ ਪਈ ਆਉਂਦੀ ਹੈ ਮੁਖਤਾਰ ਬੋਲ ਨਹੀਂ ਮੈਨੂੰ ਸੁਣਾਣ ਮੈਂ ਹੁਸੈਨ ਹੁਸੈਨ ਦਾ ਨਾਮ ਆਵਣਾ ਮੁਖਤਾਰ ਨਾਰੇ ਤਕਬੀਰ ਬੁਲੰਦ ਕੀਤਾ ਹੱਥ ਆਜ਼ਾਦ ਹੋ ਗਏ ਨਾਲ ਸਿਪਾਹੀ ਤੂੰ ਤਲਵਾਰ ਲਈ ਇਸ ਹਮਲੇ ਦਾ ਇਰਾਦਾ ਪਿਆ ਕਰੇਂਦਾ ਜਦੋਂ ਘੜੀਆਂ ਲੈ ਹੱਥ ਕੱਢ ਦੇ ਆਏ ਨਾ ਹਾਲੇ ਹਾਲੇ ਆਵਾਜ਼ ਆਉਂਦੀ ਚਾਚਾ ਨਾ ਲੜੇ ਅਸਾਂ ਗਰੀਬ ਗਾਣ ਜਾ ਜਸ ਡੜਾ ਲਾ ਦਾ ਸੁਣਾਣ ਮੈਂ ਸਜਾਦਾ ਨਾਮ ਆਵਣਾ ਮੁਖਤਾਰਾ ਦੇ ਮੈਂ ਮੜ ਕੇ ਦਿੱਤਾ ਏ ਕਦਮਾਂ ਤੇ ਹੱਥ ਲਾਵਾ ਰਾਤ ਵੱਧ ਗਈ ਏ ਆਦਨ ਅੱਲਾ ਦੇ ਨਾਂ ਤੇ ਪਰਦਾ ਕਰਵਾਇਆ ਹਾਂ ਸਜਾਦ ਨਾਰਾਜ਼ ਹੋ ਗਈਆਂ ਏ ਰੋ ਰੋ ਗਿਆ ਦਾ ਪਿਆ ਏ ਦਰਬਾਰ ਚ ਜ਼ੈਨਬ ਆਏ ਵਾਏ ਆਈ ਆਈ ਅੱਖਾਂ ਨਾ ਭਰ ਜਾ ਅਯਾ ਨਾਲੇ ਸੁਸਾਰ ਜ਼ਖਮੀ ਮੋਮਿਨ ਹੁਣ ਤੁਹਾਡੇ ਸਾਹਮਣੇ ਜ਼ਾਕਿਰ ਆਲੇ ਮੁਹੰਮਦ ਜਨਾਬ